बहुत चढ़ती कला जी, बहुत चंगा लग रहा, बहुत खुशी हो रही है कि यह दिल्ली तख्त सैकों से पंजाब तो डरिया होया। क्यों डरिया होया? ये जो बार्डर लगे तो दिस रहा, क्योंकि इस पंजाब ने, इस कौम ने मुगल ना लड़ाई लड़ी, अंग्रेज ना लड़ाई लड़ी, तो जिन्हों आजादी दवाई अज वो डर रहे ने। अज दिल्ली के तीन तीन मंत्री सारी सारी रात चंडीगढ़ जाके एवं नहीं बहते, असि जंग के मैदान च तकड़े हाँ। आ बार्डर से देखो, आ बार्डर देखो, चाहे खनौरी बार्डर देखो। भगवंत मान साहब, तुसी एक स्पष्टीकरण दे दिओ कि तुसी जदों एमपी सी, मैंबर पार्लीमेंट सी, मुख्यमंत्री नहीं सी, मुख्यमंत्री बनने वास्ते तरलो मसी हो रहे सी, तुसी उदों कहिंदे सी कि पंजाब सरकार विधान सभा दे विच कानून लेके आवे, एमएसपी ते कानून लेके आवे। असी कहने आ जां कुर्सी छड्डो, जां 22 दीआं 22 फसलां ते एमएसपी दिओ, नहीं तां फिर 2022 च आम आदमी पार्टी सरकार आऊगी, असी 22 दीआं 22 फसलां दा इक इक दाणा चुकांगे। ਪੁਰਾਤਨ ਸਮੇਂ ਚ ਕਿਸੇ ਪਾਰਟੀ ਦੇ ਲੀਡਰ ਨੇ ਆਪਾਂ ਵੇਖਦੇ ਉਹ ਲਿਆਕਤਮੰਦ ਹੁੰਦੇ ਸੀ, ਪਰ ਇਹਨਾਂ ਨੇ ਮੈਂ ਕਿਹਾ ਕਰਦਾਰ ਕੁਸੀ ਕੀਤੀ ਪਹਿਲਾਂ 11-12-14 ਤੋਂ ਲੈ ਕੇ 9000 ਦੀ ਮੂਵਮੈਂਟ ਤੋਂ ਲੈ ਕੇ, ਪਰ ਅੱਜ ਲੋਕ ਜਵਾਬ ਮੰਗ ਰਹੇ ਹੈ। ਇਹ ਭਗਵੰਤ ਮਾਨ ਤੇ ਮੋਦੀ ਇੱਕ ਚੀਜ਼ ਹੈ। ਦਿੱਲੀ ਕਮੇਟੀ ਜਿੱਤੀ ਹੋਈ ਜਿਹੜੀ ਕੌਮ ਕੋਲੇ ਸੀ, ਅਕਾਲੀ ਦਲ ਕੋਲੇ ਸੀ, ਉਹ ਸੈਂਟਰ ਨੇ ਕਿਉਂ ਖੋਈ? ਹਰਿਆਣਾ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਕੋਲੇ ਸੀ, ਕੌਮ ਕੋਲੇ ਸੀ, ਉਹ ਕਿਉਂ ਖੋਈ? ਪਟਨਾ ਸਾਹਿਬ ਬੋਰਡ ਕਿਉਂ ਖੋਇਆ? ਹਜ਼ੂਰ ਸਾਹਿਬ ਬੋਰਡ ਕਿਉਂ ਖੋਇਆ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪਿਛਲੇ ਸੰਘਰਸ਼ ਦੇ ਵਿੱਚ ਜਦੋਂ ਅਸੀਂ ਦਿੱਲੀ ਗਏ ਹਾਂ, ਦਿੱਲੀ ਕਮੇਟੀ ਲੰਗਰ ਦਾ ਪ੍ਰਬੰਧ, ਰਹਿਸ਼ਾਂ ਦਾ ਪ੍ਰਬੰਧ, ਹਰ ਇੱਕ ਪ੍ਰਕਾਰ ਦਾ ਪ੍ਰਬੰਧ ਕਰ ਰਹੀ ਸੀ। ਹਰਿਆਣਾ ਦੇ ਗੁਰੂ ਘਰਾਂ ਚੋਂ ਲੰਗਰ ਆ ਰਿਹਾ ਸੀ, ਰਹਿਸ਼ਾਂ ਦਾ ਪ੍ਰਬੰਧ ਹੋ ਰਿਹਾ ਸੀ, ਆ ਸਾਰੀ ਰੋਡ ਤੇ ਲੰਗਰ ਲੱਗੇ ਸੀ। ਤੁਸੀਂ ਦੇਖੋ ਦੀਪ ਸਿੱਧੂ ਦੇ ਜਿੰਨੇ ਡਾਇਲੋਗ ਨੇ, ਜਿੰਨੀਆਂ ਇੰਟਰਵਿਊਆਂ ਨੇ, ਜਿੰਨੀਆਂ ਗੱਲਾਂ ਨੇ, ਹਾਂ ਹਰ ਇੱਕ ਇਹ ਕਹਿੰਦਾ ਹੁੰਦਾ ਕਿ ਮੈਂ ਆਹ ਕਰ ਦੂ, ਪਰ ਉਹਨੇ ਦੱਸਿਆ ਵੀ ਤੁਹਾਡੇ ਨਾਲ ਪੰਜਾਬੀਓ, ਸਿੱਖੋ, ਤੁਹਾਡੇ ਨਾਲ ਆਹ ਹੋਣ ਜਾ ਰਿਹਾ। ਉਹਨੇ ਦੱਸਿਆ ਸੀ ਕਿ ਠੀਕ ਹੈ ਜੇ ਤੁਸੀਂ ਆਹ ਝਾੜੂ ਫੜ ਲਿਆ, ਹਾਲਾਂਕਿ ਉਦੋਂ ਸਰਕਾਰ ਨਹੀਂ ਸੀ ਝਾੜੂ ਦੀ, ਜੇ ਆਹ ਝਾੜੂ ਆ ਗਿਆ ਤੁਹਾਡੇ ਤੇ ਜੂਏ ਪੀਏ ਲੱਗੂ, ਐਨਐਸਏ ਲੱਗੂ, ਤੇ ਲੱਗਿਆ। ਨਾਲ ਕਿਹਾ ਸੀ ਕਿ ਤੁਹਾਨੂੰ ਕੁੱਟਣਗੇ ਵੀ, ਰੋਣ ਵੀ ਨਹੀਂ ਦੇਣਾ, ਤੇ ਬੋਲਣ ਵੀ ਨਹੀਂ ਦਿੱਤਾ, ਪੂਰਾ ਪੰਜਾਬ ਬੰਦ ਕਰਤਾ ਸੀ। ਕਿਸਾਨ ਵੀਰਾਂ ਨੂੰ ਬੇਨਤੀ ਤਾਂ ਕਰਦੇ ਆ, ਐਵੀਂ ਵਾਹਵਾ ਖੱਟਣ ਨੂੰ ਫਿਰਦਾ ਭਗਵੰਤ ਮਾਨ, ਉਹਨੂੰ ਸਵਾਲ ਜ਼ਰੂਰ ਕਰੋ ਵੀ ਯਾਰ ਫੇਰ ਮੀਟਿੰਗ 'ਚ ਤੈਨੂੰ ਬਿਠਾਵਾਂਗੇ, ਪਹਿਲਾਂ ਤੂੰ ਇਹ ਦੱਸ, ਤੂੰ ਕਿਹਾ ਸੀ ਵਿਧਾਨ ਸਭਾ 'ਚ MSP ਪੰਜਾਬ ਦੀ 'ਚ ਬਣ ਸਕਦੀ ਹੈ, ਤੇ ਸਾਡਾ ਆਹ ਨੈੱਟ ਬੰਦ ਹੋ ਰਿਹਾ, ਸਾਡੇ 'ਤੇ ਗੋਲੇ ਸਿੱਟੇ ਜਾ ਰਹੇ ਆ, ਨਿੱਕੀ ਨਿੱਕੀ ਗੱਲ 'ਚ ਹਾਈ ਕੋਰਟ ਸੁਪਰੀਮ ਕੋਰਟ ਜਾਂਦੇ ਆ, ਇਹ ਆਹ ਨੈੱਟ ਵਾਸਤੇ ਕਿਉਂ ਨਹੀਂ ਜਾ ਰਹੇ? ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਤਜਿੰਦਰ ਸਿੰਘ ਸ਼ੰਭੂ ਚਾਂ, ਸ਼ੰਭੂ ਮੋਰਚੇ ਤੇ ਆ ਤੇ ਸ਼ੰਭੂ ਦੀਆਂ 7ਵੇਂ ਦਿਨ ਦੀਆਂ ਗਤੀਵਿਧੀਆਂ ਤੁਹਾਨੂੰ ਦਿਖਾਉਂਦੇ ਹਾਂ। ਖਨੌਰੀ ਦੀਆਂ ਗਤੀਵਿਧੀਆਂ ਵੀ ਦਿਖਾ ਲਈਆਂ ਸੀ ਤੁਹਾਨੂੰ, ਤੇ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਖਨੌਰੀ ਤੇ ਸ਼ੰਭੂ ਬਰਾਬਰ ਬਰਾਬਰ ਗਤੀਵਿਧੀਆਂ ਵਿਖਾ ਲਈਏ, ਕਿਉਂਕਿ ਜਿੱਧਰਲੇ ਪਾਸੇ ਸਰਕਾਰ ਨਾਲ ਗੱਲਬਾਤ ਹੁੰਦੀ ਆ ਤੇ ਉਹ ਵੀ ਪੱਖ ਤੁਹਾਡੇ ਕੋਲ ਲੈ ਕੇ ਆਉਂਦੇ ਹਾਂ। ਕੱਲ੍ਹ ਚੌਥੇ ਗੇੜ ਦੀ ਰਾਤ ਦੀ ਮੀਟਿੰਗ ਸੀ, ਸਰਕਾਰ ਦਾ ਜੋ ਪੱਖ ਸੀ ਉਹ ਵੀ ਤੁਹਾਡੇ ਸਾਹਮਣੇ ਆ ਗਿਆ, ਕਿਸਾਨੀ ਪੱਖ ਸੀ ਉਹ ਵੀ ਸਾਹਮਣੇ ਆ ਗਿਆ, ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਪੱਖ ਵੀ ਜਿਹੜਾ ਰੱਖਿਆ ਸੀ, ਜਿਹੜੇ ਕਹਿੰਦੇ ਸੀ ਕਿ ਮੈਂ ਵਿਚੋਲਗਰੀ ਦੀ ਭੂਮਿਕਾ ਨਿਭਾ ਰਿਹਾ, ਉਹ ਵੀ ਪੱਖ ਸਾਹਮਣੇ ਲੈਣ ਦਾ। ਬੜੀਆਂ ਗੱਲਾਂ ਪਤਾ ਹੋ ਰਹੀਆਂ, ਕੋਈ ਕਹਿ ਰਿਹਾ ਕਿ ਅੱਗੇ ਨੂੰ ਚੱਲਣਾ, ਦਿੱਲੀ ਵਾਲੇ ਪਾਸੇ ਜਾਣਾ, ਤੇ ਕੋਈ ਕਹਿੰਦਾ ਕਿ ਆਪਾਂ ਗੱਲਬਾਤ ਕਰ ਲਈਏ ਅਜੇ, ਸ਼ਾਇਦ ਸਰਕਾਰ ਮੰਗਾਂ ਮੰਨ ਲਏ, ਕਿਉਂਕਿ ਆਸਵਾਨ ਤਾਂ ਸਾਰੇ ਹੀ ਕਿ ਮੀਟਿੰਗ ਦੇ ਵਿੱਚ ਇੱਕ ਚੰਗਾ ਸੁਹਿਰਦ ਫੈਸਲਾ ਆਵੇ, ਤੇ ਉਹਦੇ ਨਾਲ ਕਿਸਾਨ ਜਿਹੜਾ ਸ਼ੰਭੂ ਬੈਠਾ ਵਾ ਜਾਂ ਬੈਠਾ ਵਾ ਖਨੌਰੀ ਬਾਰਡਰਾਂ ਦੇ ਉੱਤੇ, ਤੇ ਉਹ ਵਾਪਸੀ ਘਰਾਂ ਨੂੰ ਚਾਲੇ ਪਾਵੇ, ਕਿਉਂਕਿ 13 ਕੁ ਮਹੀਨੇ ਦਾ ਸਫ਼ਰ ਜਿਹੜਾ ਸ਼ਿੰਗੂ, ਟਿੱਕਰੀ ਜਾਂ ਗਾਜ਼ੀਪੁਰ ਦਾ ਸੀ, ਉਹ ਵੀ ਤੁਸੀਂ ਤਸਵੀਰਾਂ ਵਿਖਾ ਲਈਆਂ ਸੀ ਅਕਾਲ ਚੈਨਲ ਨੇ, ਤੁਸੀਂ ਵੇਖੀਆਂ ਵੀ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਕਾਲ ਚੈਨਲ ਨੂੰ ਤੁਸੀਂ ਪਿਆਰ ਕਰਦੇ ਹੋ, ਤੇ ਦੇਸ਼ ਦੀ ਧਰਤੀ ਦੀ ਆਪਾਂ ਜੇ ਗੱਲ ਕਰੀਏ, ਪੰਜਾਬ ਜਾਂ ਭਾਰਤ ਦੇ ਵਿੱਚ ਵੀ ਅਕਾਲ ਚੈਨਲ ਜਿਹੜੇ ਲੋਕ ਜੁੜੇ ਆ, ਸਾਰੇ ਜਾਣਦੇ ਆ ਕਿ ਕਦੀ ਵੀ ਪੱਤਰਕਾਰੀ ਨੂੰ ਬੈਲੈਂਸ ਰੱਖ ਕੇ ਚੱਲਣਾ ਤੇ ਤੁਸੀਂ ਪਿਆਰ ਖੱਟ ਸਕਦੇ ਹੋ, ਇੱਥੇ ਕਈਆਂ ਦਾ ਵਿਰੋਧ ਹੁੰਦਾ ਤੇ ਕਈਆਂ ਨੂੰ ਹੱਥੀ ਛਾਵਾਂ ਹੁੰਦੀਆਂ ਵਾ। ਅਕਸਰ ਦੇ ਵਿੱਚ ਸਿਆਸਤਦਾਨ ਵੀ ਕਈ ਆ ਰਹੇ ਆ ਤੇ ਕਈ ਜਾ ਰਹੇ ਆ, ਪੰਥ ਪ੍ਰਸਿੱਧ ਸ਼ਖਸੀਅਤਾਂ ਵੀ ਆ ਰਹੀਆਂ ਵਾ, ਕਿਉਂਕਿ ਸ਼ਿੰਗੂ ਟਿੱਕਰੀ ਜਾਂ ਉਸੇ ਤਰ੍ਹਾਂ ਹੀ ਜਾਂ ਗਾਜ਼ੀਪੁਰ, ਤੇ ਇੱਥੇ ਵੀ ਹੁਣ ਪੰਥ ਪ੍ਰਸਿੱਧ ਸ਼ਖਸੀਅਤਾਂ ਪਹੁੰਚਣੀਆਂ ਚਾਲੂ ਹੋ ਗਈਆਂ ਵਾ, ਲੰਗਰ ਪ੍ਰਸ਼ਾਦਾ, ਜਿਹਦਾ ਕਰਕੇ ਨਾ ਅੰਦੋਲਨ ਚੱਲਦੇ ਆ। ਕਦੀ ਵੀ ਕੋਈ ਵੀ ਅੰਦੋਲਨ ਚੱਲੇ, ਉਹ ਭਾਵੇਂ ਦਿੱਲੀ ਦੇ ਬਾਰਡਰਾਂ ਤੇ ਸੀ ਜਾਂ ਕਿਤੇ ਵੀ ਹੋਵੇ, ਉਹਨਾਂ ਅੰਦੋਲਨਾਂ ਨੂੰ ਬਲ ਨਹੀਂ ਮਿਲ ਸਕਦਾ ਜਿੰਨਾ ਚਿਰ ਉੱਥੇ ਲੰਗਰ ਪ੍ਰਸ਼ਾਦਾ ਨਾ ਹੋਵੇ, ਤੇ ਲੰਗਰ ਪ੍ਰਸ਼ਾਦਾ ਚਲਾਉਣ ਵਾਲੀ ਕੌਮ ਕਿਹੜੀ ਆ? ਤੁਹਾਡੇ ਸਾਹਮਣੇ ਖੜੀ ਆ, ਇਹ ਭਾਵੇਂ ਗੱਡੀਆਂ 'ਚ ਬੈਠੇ ਹੋਣ ਤੇ ਜਾਂ ਉੱਤੇ ਬੈਠੇ ਵੀ ਸਾਰੇ ਆ, ਕੋਈ ਪ੍ਰਸ਼ਾਦਾ ਪਾਣੀ ਬਣਾ ਕੇ ਘਰਾਂ ਤੋਂ ਲਈ ਆਉਂਦਾ, ਤੇ ਸਾਡੀਆਂ ਵੱਡੀਆਂ ਸੰਸਥਾਵਾਂ ਉਹਨਾਂ ਨੇ ਆਣ ਕੇ ਇੱਥੇ ਲੰਗਰ ਲਗਾ ਦਿੱਤੇ ਆ, ਹਰ ਕੋਈ ਆਪਣੀਆਂ ਸੇਵਾਵਾਂ
ਦੇ ਵਿੱਚ ਵੱਡਾ ਯੋਗਦਾਨ ਪਾ ਰਿਹਾ ਵਾ। ਸਾਡੇ ਨਾਲ ਹੁਣ SGPC ਮੈਂਬਰ ਸਾਹਿਬਾਨ ਗੁਰਪ੍ਰੀਤ ਸਿੰਘ ਝੱਬਰ ਜੁੜ ਚੁੱਕੇ ਆ। ਗੁਰਫਤਿਹ ਦੀ ਪਹਿਲਾਂ ਸਾਂਝ ਪਾਉਂਦੇ ਆ ਗੁਰਪ੍ਰੀਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਚੜ੍ਹਦੀ ਕਲਾ? ਬਹੁਤ ਚੜ੍ਹਦੀ ਕਲਾ ਜੀ, ਬਹੁਤ ਚੰਗਾ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਦਿੱਲੀ ਤਖ਼ਤ ਸੈਕਾਂ ਤੇ ਪੰਜਾਬ ਤੋਂ ਡਰਿਆ ਹੋਇਆ। ਕਿਉਂ ਡਰਿਆ ਹੋਇਆ? ਇਹ ਜਿਹੜੇ ਬਾਰਡਰ ਲੱਗੇ ਤੋਂ ਦਿਸ ਰਿਹਾ, ਕਿਉਂਕਿ ਇਸ ਪੰਜਾਬ ਨੇ, ਇਸ ਕੌਮ ਨੇ ਮੁਗਲ ਨਾਲ ਲੜਾਈ ਲੜੀ, ਅੰਗਰੇਜ਼ ਨਾਲ ਲੜਾਈ ਲੜੀ, ਤੇ ਜਿਨ੍ਹਾਂ ਨੂੰ ਆਜ਼ਾਦੀ ਦਵਾਈ ਅੱਜ ਉਹ ਡਰ ਰਹੇ ਨੇ। ਉਹਨਾਂ ਦੇ ਮਨ ਚ ਸ਼ੱਕ ਹੋਵੇ ਵੀ ਕੌਮ ਕਿਤੇ ਬਾਗੀ ਆਜ਼ਾਦੀ ਨਾ ਮੰਗ ਲੇ ਜਾਂ ਵੱਖਰਾ ਦੇਸ਼ ਨਾ ਮੰਗ ਲੇ, ਪਰ ਨਹੀਂ, ਅੱਜ ਸਾਡੀ ਲੜਾਈ ਸਿਰਫ ਇੰਨੀ ਹੈ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਪੂਰੇ ਕਰੋ। ਪਰ ਤੁਸੀਂ ਵੇਖਿਆ ਪਿਛਲੇ ਸੰਘਰਸ਼ ਦੇ ਵਿੱਚ ਵੀ ਕਿਸ ਤਰ੍ਹਾਂ ਸਿੱਖ ਕੌਮ ਚੜ੍ਹਦੀ ਕਲਾ ਨਾਲ ਕੇਸਰੀ ਨਿਸ਼ਾਨ ਲੈ ਕੇ ਦੀਪ ਸਿੱਧੂ ਹੋਰਾਂ ਦੀ ਅਗਵਾਈ ਦੇ ਵਿੱਚ ਜਾਂ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਰੀ ਕੌਮ ਵੱਲੋਂ ਕਿਸ ਤਰ੍ਹਾਂ ਜਿੱਥੇ ਸੰਘਰਸ਼ੀ ਯੋਧਿਆਂ ਦੀ, ਕਿਸਾਨਾਂ ਦੀ ਸੇਵਾ ਕੀਤੀ ਅਤੇ ਨਾਲ ਜਿਹੜੇ ਹੋਰ ਲੋਕ ਬੈਠੇ ਸੀ ਉਸ ਮਾਨਵਤਾ ਦੀ ਵੀ ਸੇਵਾ ਹੋਈ। ਪਰ ਇਸ ਸੰਘਰਸ਼ ਦੀ ਵਿਲੱਖਣਤਾ ਇਹ ਹੈ ਕਿ ਇਹ ਸੰਘਰਸ਼ ਜੋ ਡੱਲੇਵਾਲ ਸਾਹਿਬ ਸ਼ਹੀਦਾਂ ਦੀ ਧਰਤੀ ਜਿੱਥੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਦਿਖਾਏ, ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਰਦਾਸ ਕਰਕੇ ਤੁਰੇ ਅਤੇ ਭੰਦੇਰ ਸਾਹਿਬ, ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ, ਤਾਂ ਇਸ ਕਰਕੇ ਇਸ ਸੰਘਰਸ਼ ਦੇ ਵਿੱਚ ਆ ਕੇ ਕੌਮ ਨੂੰ ਹੋਰ ਜੋਸ਼ ਤੇ ਬਲ ਮਿਲਦਾ ਜਦੋਂ ਰਹਿਰਾ ਸਾਹਿਬ ਦੇ ਪਾਠ ਹੁੰਦੇ ਹੈ, ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਹੈ, ਕੇਸਰੀ ਨਿਸ਼ਾਨ ਝੂਲਦੇ ਹੈ। ਚਾਹੇ ਕੌਮ ਦੀ ਗੱਲ ਕੋਈ ਕਰੇ ਨਾ ਕਰੇ, ਪਰ ਗੁਰੂ ਦਾ ਸਿੱਖ ਹਮੇਸ਼ਾ ਮਨ ਚ ਆਪਦੇ ਨਿਤਨੇਮ ਕਰਦਾ। ਪਿਛਲੇ ਸੰਘਰਸ਼ ਚ ਹੋਇਆ ਪਰ ਕਿਤੇ ਸਵਾਲ ਕਿੰਤੂ ਉੱਠੇ, ਦੁੱਖ ਆਉਂਦਾ ਸੀ, ਪਰ ਕੌਮ ਕਦੇ ਵੀ ਮਾਨਵਤਾ ਦੀ ਸੇਵਾ ਕਰਨ ਤੋਂ ਪਿੱਛੇ ਨਹੀਂ ਹਟੀ। ਚਾਹੇ ਕਈ ਲੋਕਾਂ ਨੇ ਕਿਹਾ ਸੀ ਪਿਛਲੇ ਸਮੇਂ ਚ ਕਿ ਗਰਾਹੀਆਂ ਬੰਦ ਕਰ ਦਿਓ ਜੀ, ਕਾਰ ਸੇਵਾ ਨੂੰ ਸੇਵਾ ਦੇਣੀ ਬੰਦ ਕਰ ਦਿਓ, ਸਾਡੇ ਵਿੱਚ ਪੈਸਾ ਬੜਾ ਆ ਜਾਂਦਾ। ਮੁੱਖ ਮੰਤਰੀ ਭਗਵੰਤ ਮਾਨ ਇਹ ਕਈ ਵਾਰੀ ਕਹਿ ਗਿਆ, ਕਹਿੰਦਾ ਜੀ ਗੋਲਕਾਂ ਚ ਪੈਸੇ ਪਾਉਣੇ ਬੰਦ ਕਰ ਦਿਓ, ਮੱਥਾ ਟੇਕਣਾ। ਪਰ ਉਹਨੂੰ ਇਹ ਪਤਾ ਨਹੀਂ ਵੀ ਬਾਬੇ ਨਾਨਕ ਦਾ ਸਿਧਾਂਤ ਹੈ, ਤੂੰ ਬਾਬੇ ਨਾਨਕ ਦੇ ਸਿਧਾਂਤ ਨੂੰ ਚੈਲੰਜ ਕਰ ਰਿਹਾ। ਪਰ ਇਹ ਜੇ ਬੁੱਚੜ ਜਿਹਦਾ ਹੁਣ ਕਿਤਾਬ ਬੁੱਚੜ ਦਾ ਮਿਲ ਗਿਆ ਜੀ ਸੰਸਾਰ ਨੂੰ, ਕਿਉਂ ਮਿਲਿਆ? ਇਹ ਬੰਦੇ ਦੀਆਂ ਆਪਦੀਆਂ ਕਰਤੂਤਾਂ ਕਰਕੇ ਮਿਲ ਜਾਂਦਾ ਹੁੰਦਾ। ਜਦੋਂ ਇਹ ਜੇ ਅਸੀਂ ਬੇਤੁੱਕੇ ਬਿਆਨ ਦਿੰਦੇ ਹਾਂ, ਲੋਕਾਂ ਨੇ ਤੁਹਾਨੂੰ 92 ਦੇ ਕੇ CM ਬਣਾਤਾ, ਪਰ ਤੁਸੀਂ ਬੇਤੁੱਕੇ ਬਿਆਨ ਦੇ ਕੇ ਕਿਹੋ ਜਿਹੀ ਗੱਲ ਕਰਦੇ ਹੋ? ਪਰ ਕੌਮ ਪਿੱਛੇ ਨਹੀਂ ਹਟੀ, ਕੌਮ ਪਿੱਛੇ ਨਹੀਂ ਹਟੀ। ਤੁਸੀਂ ਅੱਜ ਦੇਖੋ ਜੇ ਮੋਰਚਾ ਜਚਿਆ ਅੜਿਆ। ਦੀਪ ਸਿੱਧੂ ਕਹਿੰਦਾ ਸੀ ਕਿ ਜੇ ਆਪਾਂ ਜੰਗ ਦੇ ਮੈਦਾਨ ਚ ਤਕੜੇ ਆ ਤਾਂ ਟੇਬਲ ਤੇ ਵੀ ਤਕੜੇ ਆ। ਅੱਜ ਦਿੱਲੀ ਦੇ 3-3 ਮੰਤਰੀ ਸਾਰੀ ਸਾਰੀ ਰਾਤ ਚੰਡੀਗੜ੍ਹ ਚ ਆ ਕੇ ਐਵੇਂ ਨਹੀਂ ਬਹਿੰਦੇ, ਅਸੀਂ ਜੰਗ ਦੇ ਮੈਦਾਨ ਚ ਤਕੜੇ ਹਾਂ। ਆਹ ਬਾਰਡਰਾਂ ਤੇ ਵੇਖੋ, ਆਹ ਬਾਰਡਰ ਦੇਖੋ, ਚਾਹੇ ਖਨੌਰੀ ਬਾਰਡਰ ਦੇਖੋ। ਪਰ ਦੁੱਖ ਆਉਂਦਾ, ਮੈਂ ਜਥੇਬੰਦੀਆਂ ਦੇ ਆਗੂ ਨੂੰ ਬੇਨਤੀ ਕਰਦਾ ਕਿ ਜਦੋਂ ਇਹ ਭਗਵੰਤ ਮਾਨ ਵਿੱਚ ਬਹਿੰਦਾ, ਠੀਕ ਆ, ਪੰਜਾਬ ਦਾ ਆਗੂ ਆਉਣ ਦੇ ਨਾਂ ਤੇ ਤੁਸੀਂ ਸਤਿਕਾਰ ਦਿੱਤਾ, ਪਰ ਇਹ ਸਵਾਲ ਜ਼ਰੂਰ ਬਣਦਾ ਕਿ ਭਗਵੰਤ ਮਾਨ ਸਾਹਿਬ ਤੁਸੀਂ ਇੱਕ ਸਪਸ਼ਟੀਕਰਨ ਦੇ ਦਿਓ ਕਿ ਤੁਸੀਂ ਜਦੋਂ MP ਸੀ, ਮੈਂਬਰ ਪਾਰਲੀਮੈਂਟ ਸੀ, ਮੁੱਖ ਮੰਤਰੀ ਨਹੀਂ ਸੀ, ਮੁੱਖ ਮੰਤਰੀ ਬਣਨ ਵਾਸਤੇ ਤਰਲੋ ਮੱਸੀ ਹੋ ਰਹੇ ਸੀ, ਤੁਸੀਂ ਉਦੋਂ ਕਹਿੰਦੇ ਸੀ ਕਿ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਕਾਨੂੰਨ ਲੈ ਕੇ ਆਵੇ, MSP ਤੇ ਕਾਨੂੰਨ ਲੈ ਕੇ ਆਵੇ, ਤੇ ਇਹਨਾਂ ਦੇ ਮੰਤਰੀ ਹੋਰ ਚਲੋ ਉਹਨਾਂ ਨੂੰ ਕਹਿਤਾ ਵੀ। ਇੱਕ ਮਿੰਟ ਤੁਹਾਡੀ ਗੱਲ ਰੋਕਦਾ ਤੇ ਮੈਂ ਵੀਰ ਨੂੰ ਕਹੂੰਗਾ ਕਿ ਉਹ ਵੀਡੀਓ ਜ਼ਰੂਰ, ਮੇਰੇ ਕੋਲ ਵੀਡੀਓ ਵੀ ਅਸੀਂ ਆਉਂਦਿਆਂ ਸੁਣ ਰਹੇ ਸੀ, ਉਹ ਵੀਡੀਓ ਜ਼ਰੂਰ ਚਲਾਵਾਂਗੇ ਅਸੀਂ, ਹੈ ਨਾ, ਉਹ ਵੀਡੀਓ ਪਤਾ ਲੱਗਣਾ ਚਾਹੀਦਾ, ਕਿਉਂਕਿ ਇਹ ਜਿਹੜੀ ਗੱਲਾਂ ਹੈਗੀਆਂ ਵਾ ਇਹ ਬਿਨਾਂ ਪ੍ਰੂਫਾਂ ਤੋਂ ਕੀਤੀਆਂ ਜਾਂਦੀਆਂ। ਮੁੱਖ ਮੰਤਰੀ ਸਾਹਿਬ, CM ਭਗਵੰਤ ਮਾਨ ਜੀ ਦੀ ਜਦੋਂ ਗੱਲ ਕਰਦੇ ਹਾਂ ਨਾ, ਤੇ ਜਦੋਂ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਸੀ ਨਾ, ਤੇ ਉਦੋਂ ਗੁਰਦੁਆਰਾ ਅੰਬ ਸਾਹਿਬ ਮੋਰਚੇ ਦੀ ਸ਼ੁਰੂਆਤ ਹੋਈ ਸੀ, ਸ਼ੁਰੂਆਤ ਉਸ ਮੋਰਚੇ 'ਚ ਵੀ ਭਗਵੰਤ ਮਾਨ ਜੀ ਗਏ ਸੀ, ਹੈ ਨਾ, ਉਦੋਂ ਕਿਹਾ ਗਿਆ ਸੀ ਕਿ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ, ਅੱਜ ਉਹ ਚੇਤੇ ਨਹੀਂ ਆ ਰਹੇ। ਤੁਹਾਡੀ ਗੱਲ ਵੀ ਬਿਲਕੁਲ ਠੀਕ ਆ, ਉਹ ਵੀਡੀਓ ਚੱਲਦੀ ਹੈ ਤੇ ਵੀਡੀਓ ਚੱਲਣ ਤੋਂ ਬਾਅਦ ਆਪਾਂ ਫਿਰ ਜੁੜਦੇ ਹਾਂ। ਅਸੀਂ ਕਹਿੰਦੇ ਹਾਂ ਜਾਂ ਕੁਰਸੀ ਛੱਡੋ ਜਾਂ 22 ਦੀਆਂ 22 ਫਸਲਾਂ ਤੇ MSP ਦਿਓ, ਨਹੀਂ ਤਾਂ ਫਿਰ 2022 'ਚ ਆਮ ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ 22 ਦੀਆਂ 22 ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, MSP ਤੇ ਵਿਕੂਗੀ। ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ, ਜਿਹੜੀ ਫਸਲ ਇੱਕ ਵਾਰ ਮੰਡੀ 'ਚ ਆ ਗਈ ਉਹ ਸਰਕਾਰ ਦੀ ਹੋਊਗੀ, ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਬੇਨਤੀ ਹੋਈ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੇ ਨਤਮਸਤਕ ਹੋ ਕੇ ਉੱਥੇ ਅਰਦਾਸ ਬੇਨਤੀ ਕਰਕੇ ਮਾਤਾ ਗੁਜਰ ਕੌਰ ਨੂੰ ਤੇ ਕਾਫਲੇ ਦੇ ਚਾਲੇ ਪਾਏ ਸੀ। ਇਹੋ ਹੀ ਕਿਸਾਨੀ ਸੰਘਰਸ਼ ਜਦੋਂ ਦਿੱਲੀ ਦੇ ਵਿੱਚ ਸੀ, ਦਿੱਲੀ ਦੇ ਬਾਰਡਰਾਂ ਦੇ, ਇੱਕ ਵਾਰੀ ਨਿਸ਼ਾਨ ਸਾਹਿਬ ਜਿਹੜਾ ਗੁਰਪ੍ਰੀਤ ਸਿੰਘ ਝੱਬਰ ਦੱਸ ਰਹੇ ਆ ਨਾ, ਇਸ ਵੀਰ ਨੇ ਜਿਹੜੀ ਗੱਲਾਂ ਦੱਸੀਆਂ ਤੇ ਇਸ ਨਿਸ਼ਾਨ ਸਾਹਿਬ ਤੇ ਕਿੰਤੂ ਵੀ ਹੋਈ, ਕਹਿੰਦੇ ਕਿ ਇਹ ਨਿਸ਼ਾਨ ਸਾਹਿਬ ਲਾ ਦਿਓ ਤੇ ਝੰਡੇ ਲਾ ਲਓ, ਕਿਸਾਨੀ ਦੇ ਸਤਿਕਾਰਯੋਗ ਝੰਡੇ ਆਏ, ਕਿਉਂਕਿ ਇਹ ਝੰਡਿਆਂ ਥੱਲੇ ਅੱਜ ਲੜਾਈ ਲੜੀ ਜਾ ਰਹੀ ਆ।
पर शायद निशान साहब के बिना लड़ाई भी नहीं लड़ी जा सकती। एक पिछली तस्वीर भी अमन दिखा दियो, मोटरसाइकिल अगले पास भी वीर जो है वह भी राज करेगा खालसा का बैनर लगा हुआ वा नाल ट्राली दस्वीर तुम वेख रहे हो, वो उत्ते भी निशान साहब लगे हो गए। एक ट्राली नहीं अनेक ट्रालिया वा जिन्हें निशान साहब लगे आ कि इन्होंने निशान साहब से किंतु भी होया दिल्ली के बॉर्डर से, जिन्होंने वड्डियां उपाधियां दी गई वड्डियां स्टेजा दित्तियां गई उन्होंने नौजवानों को खिताब दिता गदारियां का भी। तो एक बार ये भी कहा गया कि निशान साहब ला दो, तो जो अगला दिन से ना वह वाकई वखरा से झब्बर जी, अगले दिन हर ट्राली से निशान साहब लगा। यही गुरु कला वरता, देखो जेडे लोग कहते यार वखरा संघर्ष कर लियो जा आपकी स्टेज आपकी स्टेज वखरी ला लियो, अज जो ये संघर्ष आने वास्ते तरलो मसी हो रहे है, ते बे जो आपके मन च बहम भरल पाली बैठे है कि साडा केडर साडे वर्कर वह इधर न आ रहे है। पर मैं उन्होंने बेनती है कि समा मंग करदा अज एक दी जदों प्रीतिकर पार्टियां ने श्रोमणी अकाली दल ने वोटा लेनिया पर उन्होंने भी आपकी पंजाब चो यात्रा बंद करती रोकती, होर सियासी पार्टियां ने भी आपके पंजाब के प्रोग्राम रोकते क्योंकि किसानों का संघर्ष चल रहा है, चोन जाबता लाने का बहाना भाल दी है सेंटर सरकार, उदू पहला पहला आप कोई प्रेशर बना के मसला हल कराइए। पर अफसोस साड़िया जथेबंदियां किते ना किते सिर्फ इस ईगो च के पंधेर ते डल्ले आल दा प्रोग्राम नहीं सद्या नहीं गया, नहीं जी सदन वास्ते यही तो अफसोस है कि सद के जाना जे इन्हां नाल मतभेद है आपां उधर फतेहाबाद वाली सड़क ते जाके बैठ गए जिवें आपां कहिंदे हुंदे सी बीच के भाई दूजिया सड़कां बेलियां पईआं उत्थे बैठ जाओ, हुण आपां बैठ गए तुसीं बैठ जाओ आ केसरी निशान साहब वाले तां जाच के बह गए, पहलां भी इन्होंने बार्डर तोड़िया सी अज भी पहला निशान केसरी है संभू बार्डर ते तुसीं वेख लो जाके। सो इस करके मैं बेनती करदा चलो यह आपस भी बखरेवें, मैं तां इत्थों तक जथेबंदियां की पार्टियां की मैं तां अज ये कहना भी सीएम नूं भी साइड ते रखीए, ये तो आप जवाब लवाने पर जथेबंदियों को बेनती है जे इन्हें मीटिंग च बिठाने होंगे हो तो इन ये पुछो भी जरूर कह भी पहला संगतों भी जो पहला कहा मैं सिर्फ सत्ता हासिल करने वास्ते तरह तरह के हर एक पक्ष के झूठ बोले मैं माफी मंगदा, कल्ली इन्नी गल कह दे भगवंत मान फिर उदू बाद मीटिंग च बिठा क्योंकि ठीक है लोगों को पता तो लग जाए केजरीवाल ते भगवंत मान ने लीडर दा लीडरां दा सियासत दा एक नैगेटिव किरदार जवान राही पेश कीता सी जदों ये तरलो मसी हो रहे सत्ता वास्ते जो संघर्ष सीगे, पर अज जो सत्ता च आ गए पावर च आ गए दोनों मुख्यमंत्री बन गए उस जो किरदार सियासी लीडरां दा इन्होंने जवान तो बनाया सी झूठा अज जो किरदार दिखा रहे हैं पेश कर रहे हैं मेरा कहने का भाव पहला इन्होंने गंदा किरदार लीडरां दा बोल के बनाया फिर उन्हें प्रैक्टिकली करके दिखा रहे छड्डो पर उन्हां दी गल छड्डो, पर अज लड़ाई दिल्ली नाल है किसान वीरां नूं बेनती तां करदे आ एवी बाबा खट्ट नूं फिरदा भगवंत मान उन्हूं सवाल जरूर करो वी यार फेर मीटिंग च तैनूं बिठावांगे पहला तू ये दस तू क्या सी विधानसभा च MSP पंजाब दी च बन सकदी है ते साडा नैट बंद हो रहा है साडे ते गोले सिट्टे जा रहे हैं निक्की निक्की गल च हाई कोर्ट सुप्रीम कोर्ट जांदे आ आ नैट वास्ते क्यों नहीं जा रहे साडे नौजवान आ रहे हैं। पर मैं नौजवानों नूं बेनती करदा कि वड्डी गिणती च पार्टीबाजी धड़ेबाजी तों उपर उठ के आपां इत्थे आईए पूरी दिल्ली डरी हुई है मैं पहला जिवें कहा पर पंजाब दे हर एक घर च आवाज आनी चाहिए है भी यार असी दिल्ली जाना असी दिल्ली जावांगे आपां लड़न नहीं चले साडी जे कहिंदे आ राजधानी जां दिल्ली कहिंदे नरेंद्र मोदी कहिंदे भी इह पंजाब दी राजधानी पंजाब दे राजधानी नहीं है देश दी राजधानी च पंजाब नहीं आउंदा असी आपदी राजधानी समझ के जा रहे हां जे सानू नहीं आपदे समझ रहे तां सानू वाह कर देना फिर तां ही सोचण लई मजबूरी है ना भी सानू झुलणगे अज तक जिथे गुरद्वारा साहब की बाउंड्री है उस जिथे साडा निशान साहब साहे सैन साहब का झुलदा है ते उहदी मर्यादा चलती है गुरु साहब की गुरबाणी जां सारा सिख कौम डिसिपलिन च रहिंदी है पर यह संभव आऊ करोना वेले सानू पता तुसी अंदर वड़े सी सिख कौम बाहर आई सी ते अई उह पिछले संघर्ष वेले ते अज भी चाहे तुसी सानू रोक रहे हो पर पूरी दुनिया च जिथे सिख बैठा उहदी मान नाल साती चौड़ी हो रही है कि जिहड़ी 55 इंच दी साती वाला मोदी 14 तों लैके आपदा जेठू रत रह के चलिया सी बीच आके पंजाब दे मरजीवड़िया ने योध्या ने रोकिया सी ते अज फिर उहनूं डराई बैठे ने
ਅੱਜ ਫਿਰ ਉਹਨਾਂ ਤੋਂ ਡਰਿਆ ਬੈਠਾ। ਇੱਕ ਪਾਸੇ ਕਹਿੰਦਾ ਸੀ ਮੈਂ ਇੱਕ ਫਿਰਕੇ ਨੂੰ ਇੱਕ ਧਰਮ ਨੂੰ ਖੁਸ਼ ਕਰਕੇ ਉਹਦੀ ਬਾਹਵਾ ਖੱਟ ਕੇ ਮੈਂ 300 ਸੀਟਾਂ ਲੂੰ 400 ਸੀਟਾਂ ਲੂੰ, ਸੀਟਾਂ ਜਿੰਨੀਆਂ ਮਰਜ਼ੀ ਲੈ ਲਏ ਉਹਦੀਆਂ ਈਵੀਐਮ ਨੇ। ਪਰ ਪੰਜਾਬ ਦੇ ਕਿਰਤੀ ਲੋਕਾਂ ਨੇ ਕਿਸਾਨਾਂ ਨੇ ਸਿੱਖਾਂ ਨੇ ਦੱਸ ਰਿਹਾ ਕਿ ਇਹੋ ਜਿਹੇ ਜਬਰਾਨੇ ਨੂੰ ਅਸੀਂ ਟਿੱਚ ਕਰਕੇ ਜਾਣਦੇ ਹਾਂ, ਅਸੀਂ ਕੁਛ ਨਹੀਂ ਸਮਝਦੇ। ਅਸੀਂ ਹੱਕ ਸੱਚ ਦੀ ਲੜਾਈ ਪਹਿਲਾਂ ਵੀ ਲੜੀ, ਅੱਜ ਵੀ ਲੜੀ ਤੇ ਲੜਦੇ ਰਹਾਂਗੇ। ਪਰ ਆਪਾਂ ਵੱਡੀ ਗਿਣਤੀ 'ਚ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਅਰਦਾਸਾਂ ਬੇਨਤੀਆਂ ਕਰਕੇ ਇਹ ਸਮਝੀਏ ਕਿ ਕੌਮ ਦੀ ਲੜਾਈ ਹੈ, ਇਹ ਕਿਸਾਨਾਂ ਦੀ ਲੜਾਈ ਹੈ, ਇਹ ਮਜ਼ਦੂਰਾਂ ਦੀ ਲੜਾਈ ਹੈ, ਪੰਜਾਬ ਦੇ ਲੋਕਾਂ ਦੀ ਲੜਾਈ ਹੈ। ਇਸ ਕਰਕੇ ਆਪਾਂ ਵੱਡੀ ਗਿਣਤੀ 'ਤੇ ਆਈਏ, ਜਿਹੜੇ ਆ ਭਗਵੰਤ ਮਾਨ ਵਰਗੇ ਆ ਤਾਂ ਛੋਟੀਆਂ ਗੱਲਾਂ ਨੂੰ ਘੇਰ ਲਾਂਗੇ, ਘੇਰਾਂਗੇ, ਕਿਉਂਕਿ ਕੱਲ੍ਹ ਨੂੰ ਕੋਈ ਹੋਰ ਪਿੱਟੀਗੜ੍ਹ ਪਾਰਟੀ ਗੱਪ ਮਾਰ ਕੇ ਮੂਹਰੇ ਨਾ ਆਵੇ, ਲੋਕਾਂ ਨੂੰ ਪਤਾ ਲੱਗੇ ਕਿ ਇਹ ਲੀਡਰ ਦੀ ਇਮੇਜ ਕਰੈਕਟਰ ਕਿਰਦਾਰ ਕੀ ਹੁੰਦਾ, ਕੀ ਹੋਣਾ ਚਾਹੀਦਾ। ਪੁਰਾਤਨ ਸਮੇਂ 'ਚ ਕਿਸੇ ਪਾਰਟੀ ਦੇ ਲੀਡਰ ਨੇ ਆਪਾਂ ਵੇਖਦੇ ਉਹ ਲਿਆਕਤਮੰਦ ਹੁੰਦੇ ਸੀ, ਪਰ ਇਹਨਾਂ ਨੇ ਮੈਂ ਕਿਹਾ ਕਿਰਦਾਰ ਕੁਸੀ ਕੀਤੀ ਪਹਿਲਾਂ 11-12-14 ਤੋਂ ਲੈ ਕੇ 9000 ਦੀ ਮੂਵਮੈਂਟ ਤੋਂ ਲੈ ਕੇ। ਪਰ ਅੱਜ ਲੋਕ ਜਵਾਬ ਮੰਗ ਰਹੇ ਹੈ। ਇਹ ਭਗਵੰਤ ਮਾਨ ਤੇ ਮੋਦੀ ਇੱਕ ਚੀਜ਼ ਹੈ, ਇਹ ਜਿਵੇਂ ਪਿੰਡ ਦਾ ਸਰਪੰਚ ਨਹੀਂ ਹੁੰਦਾ, ਉਹ ਪਿੰਡ ਦੀ ਟਾਸਰ ਪੈ ਜੇ ਚਾਹੇ ਗਰੈਡ ਨਾਲ ਚਾਹੇ ਥਾਣੇ ਨਾਲ ਜਾਂ ਹੋਰ ਮਸਲੇ ਤੇ, ਉਹ ਅੰਦਰੋਂ ਪ੍ਰਸ਼ਾਸਨ ਦੀ ਮਦਦ ਕਰਦਾ ਹੁੰਦਾ, ਉੱਤੋਂ ਪਿੰਡ ਨਾਲ ਆਉਂਦਾ। ਇਹ ਭਗਵੰਤ ਮਾਨ ਦਾ ਉਹੀ ਰੋਲ ਹੈ, ਇਹ ਵਿੱਚੋਂ ਦਿੱਲੀ ਨਾਲ ਸੈਂਟਰ ਨਾਲ ਮਿਲਿਆ ਹੋਇਆ ਤੇ ਉੱਤੋਂ ਦਿਖਾ ਰਿਹਾ ਕਿ ਮੈਂ ਕਿਸਾਨਾਂ ਦਾ, ਪਰ ਕਿਸਾਨਾਂ ਦਾ ਨਹੀਂ। ਜੇ ਹੁੰਦਾ ਇਹ ਮਿਸਾਲ ਕਾਇਮ ਕਰਦਾ, ਅਜਲਾਸ ਬੁਲਾਉਂਦਾ ਵਿਧਾਨ ਸਭਾ ਦਾ ਕਿ ਜੋ ਕਿਸਾਨਾਂ ਦੀਆਂ ਮੰਗਾਂ ਇਹ ਅਸੀਂ ਆਪਣੇ ਵੱਲੋਂ ਇਹਨਾਂ ਦੀ ਸਿਫਾਰਸ਼ ਦਿੱਲੀ ਨੂੰ ਭੇਜਦੇ ਹਾਂ। ਦੀਪ ਦੀ ਤੁਸੀਂ ਗੱਲ ਕੀਤੀ, ਉਹ ਦੀਪ ਦੀ ਘਾਟ ਰੜਕਦੀ ਹੈ, ਤੁਹਾਨੂੰ ਕੀ ਲੱਗਦਾ ਉਸ ਚੀਜ਼ ਦੀ ਘਾਟ ਤੇ ਪਿੱਛੇ ਜੇ ਨੌਜਵਾਨਾਂ ਨੂੰ ਫੜ ਕੇ ਜਿਹੜੀ ਫੜੋ ਫੜਾਈ ਹੋਈ ਖਾਸ ਕਰਕੇ ਦਿਬੜੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਜੋ ਕੁਛ ਹੋ ਰਿਹਾ, ਉੱਥੇ ਤਾਂ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਕੋਲ ਆਹ ਚੀਜ਼ਾਂ ਫੜੀਆਂ ਗਏ, ਕੀ ਲੱਗਦਾ ਉਹ ਜੇਲ੍ਹਾਂ ਦੇ ਵਿੱਚ ਚੀਜ਼ਾਂ ਜਾ ਸਕਦੀਆਂ? ਦੀਪ ਸਿੱਧੂ ਕੋਈ ਅੰਤਰਜਾਮੀ ਨਹੀਂ ਸੀ, ਪਰ ਇੱਕ ਸੱਚਾ ਸਿੱਖ ਸੀ, ਯੋਧਾ ਸੀ, ਗੁਰੂ ਆਪ ਕਲਾ ਵਰਤਾ ਰਿਹਾ ਸੀ, ਉਹਨੂੰ ਬੁਲਾ ਰਿਹਾ ਸੀ। ਤੁਸੀਂ ਦੇਖੋ ਦੀਪ ਸਿੱਧੂ ਦੇ ਜਿੰਨੇ ਡਾਇਲੋਗ ਨੇ, ਜਿੰਨੀਆਂ ਇੰਟਰਵਿਊਆਂ ਨੇ, ਜਿੰਨੀਆਂ ਗੱਲਾਂ ਨੇ, ਹਾਂ ਹਰੇਕ ਇਹ ਕਹਿੰਦਾ ਹੁੰਦਾ ਕਿ ਮੈਂ ਆਹ ਕਰ ਦੂੰ, ਪਰ ਉਹਨੇ ਦੱਸਿਆ ਵੀ ਤੁਹਾਡੇ ਨਾਲ ਪੰਜਾਬੀਓ ਸਿੱਖੋ ਤੁਹਾਡੇ ਨਾਲ ਆਹ ਹੋਣ ਜਾ ਰਿਹਾ। ਉਹਨੇ ਦੱਸਿਆ ਸੀ ਕਿ ਠੀਕ ਹੈ ਜੇ ਤੁਸੀਂ ਆਹ ਝਾੜੂ ਫੜ ਲਿਆ, ਹਾਲਾਂਕਿ ਉਦੋਂ ਸਰਕਾਰ ਨਹੀਂ ਸੀ ਝਾੜੂ ਦੀ, ਜੇ ਆਹ ਝਾੜੂ ਆ ਗਿਆ ਤੁਹਾਡੇ ਤੇ UAPA ਲੱਗੂ, NSA ਲੱਗੂ ਤੇ ਲੱਗਿਆ, ਨਾਲ ਕਿਹਾ ਸੀ ਕਿ ਤੁਹਾਨੂੰ ਕੁੱਟਣਗੇ ਵੀ, ਰੋਣ ਵੀ ਨਹੀਂ ਦੇਣਾ ਤੇ ਬੋਲਣ ਵੀ ਨਹੀਂ ਦਿੱਤਾ, ਪੂਰਾ ਪੰਜਾਬ ਬੰਦ ਕਰਤਾ ਸੀ, ਨਾਲ ਹੀ ਸਾਨੂੰ ਪਾੜ ਰਹੇ ਹੈ। ਹਮੇਸ਼ਾ ਮੈਂ ਬਹੁਤ ਵਾਰ ਸੁਣਿਆ ਦੀਪ ਸਿੱਧੂ ਨੇ ਕਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਂਗਲ ਨਹੀਂ ਉਠਾਈ ਸੀ, ਕਿਉਂ? ਕਿਉਂਕਿ ਪੜ੍ਹਿਆ ਲਿਖਿਆ ਸੀ। ਪਰ ਇਹ ਦਿੱਲੀ ਨੇ, ਸੈਂਟਰ ਨੇ ਆਪਾਂ ਨੂੰ ਪਾੜ ਕੇ ਤੁਸੀਂ ਵੇਖਿਆ ਕਿ ਠੀਕ ਹੈ ਅਸੀਂ ਕਿਸਾਨੀ ਬਿੱਲ ਮਾਫ ਕਰਾ ਤੇ, ਆਪਾਂ ਸਮਝਦੇ ਹਾਂ ਜਿੱਤ, ਪਰ ਦਿੱਲੀ ਨੇ ਕਿਹੜ ਕੱਢੀ ਆਪਾਂ ਨੂੰ ਨਹੀਂ ਪਤਾ। ਆਪਾਂ ਇਹ ਸਮਝ ਲੈਂਦੇ ਹਾਂ ਖਮਣੀ ਇਹ ਅਕਾਲੀ ਦਲ ਦੀ ਹੈ, ਬਾਦਲਾਂ ਦੀ ਹੈ, ਆਪਾਂ ਕੌਮ ਤੋਂ ਵੱਖ ਕਰਕੇ ਸੰਸਥਾਵਾਂ ਨੂੰ ਵੇਖ ਲੈਂਦੇ ਹਾਂ, ਜੋ ਸੰਸਥਾਵਾਂ ਲੁੱਟੀਆਂ ਜਾਂਦੀਆਂ ਆਪਾਂ ਚੁੱਪ ਕਰ ਜਾਂਦੇ ਹਾਂ। ਦਿੱਲੀ ਕਮੇਟੀ ਜਿੱਤੀ ਹੋਈ ਜਿਹੜੀ ਕੌਮ ਕੋਲੇ ਸੀ, ਅਕਾਲੀ ਦਲ ਕੋਲੇ ਸੀ, ਉਹ ਸੈਂਟਰ ਨੇ ਕਿਉਂ ਖੋਈ? ਹਰਿਆਣਾ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਕੋਲੇ ਸੀ, ਕੌਮ ਕੋਲੇ ਸੀ, ਉਹ ਕਿਉਂ ਖੋਈ? ਪਟਨਾ ਸਾਹਿਬ ਬੋਰਡ ਕਿਉਂ ਖੋਇਆ? ਹਜ਼ੂਰ ਸਾਹਿਬ ਬੋਰਡ ਕਿਉਂ ਖੋਇਆ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪਿਛਲੇ ਸੰਘਰਸ਼ ਦੇ ਵਿੱਚ ਜਦੋਂ ਅਸੀਂ ਦਿੱਲੀ ਗਏ ਹਾਂ, ਦਿੱਲੀ ਕਮੇਟੀ ਲੰਗਰ ਦਾ ਪ੍ਰਬੰਧ, ਰਹਿਸ਼ਾਂ ਦਾ ਪ੍ਰਬੰਧ, ਹਰੇਕ ਪ੍ਰਕਾਰ ਦਾ ਪ੍ਰਬੰਧ ਕਰ ਰਹੀ ਸੀ। ਹਰਿਆਣਾ ਦੇ ਗੁਰੂ ਘਰਾਂ 'ਚੋਂ ਲੰਗਰ ਆ ਰਿਹਾ ਸੀ, ਰਹਿਸ਼ਾਂ ਦਾ ਪ੍ਰਬੰਧ ਹੋ ਰਿਹਾ ਸੀ, ਆਹ ਸਾਰੀ ਰੋਡ 'ਤੇ ਲੰਗਰ ਲੱਗੇ ਸੀ। ਇਸੇ ਕਿੜ 'ਚ ਇਹ ਸੰਸਥਾਵਾਂ ਆਪਾਂ ਤੋਂ ਖੋਈਆਂ। ਦਿੱਲੀ ਡਰਦੀ ਸੀ ਕਿ ਭਵਿੱਖ ਦੇ ਵਿੱਚ ਵੀ ਇਹ ਹੋਣ ਜਾ ਰਿਹਾ ਜੋ ਅੱਜ ਹੋ ਰਿਹਾ। ਅੱਜ ਆਪਾਂ ਵੇਖ ਰਹੇ ਹਾਂ ਕਿ ਹਰਿਆਣਾ ਕਮੇਟੀ ਦੇ ਗੁਰੂ ਘਰਾਂ ਦੇ ਵਿੱਚ ਫੌਜ ਬੈਠੀ ਹੈ, ਪੁਲਿਸ ਬੈਠੀ ਹੈ। ਜਿਹੜੀ ਕਮੇਟੀ ਜਦੋਂ ਅਕਾਲੀ ਦਲ ਕੋਲੇ, ਸਿੱਖ ਕੌਮ ਕੋਲੇ ਸੀ ਤੇ ਇੱਥੇ ਲੰਗਰ ਚੱਲਦੇ ਸੀ, ਮਾਨਵਤਾ ਦੇ ਭਲੇ ਦੇ ਕਾਰਜ ਹੁੰਦੇ ਸੀ, ਅਸੀਂ ਦਿੱਲੀ ਕਮੇਟੀ 8 ਦਿਨ ਹੋ ਗਏ ਕੋਈ ਬੋਲੇ? ਅੱਜ ਨਹੀਂ ਬੋਲ ਸਕਦੇ ਕਿਉਂਕਿ ਉਸ ਸੈਂਟਰ ਨੇ ਆਪਦੇ ਫੀਲੇ ਬਿਠਾਏ ਹੋਏ ਹੈ, ਡੋਗਰੇ ਆ ਸਾਡੀ ਕੌਮ ਦੇ ਵਿੱਚ। ਇਸ ਕਰਕੇ ਮੈਂ ਕੌਮ ਨੂੰ ਬੇਨਤੀ ਕਰਦਾ ਕਿ ਸੁਚੇਤ ਹੋ, ਜੇ ਕੋਈ ਲੀਡਰ 'ਚ ਕਮੀ ਹੈ ਜ਼ਰੂਰ ਟੋਕੋ, ਜ਼ਰੂਰ ਕਹੋ, ਪਰ ਕੌਮ ਦੀਆਂ ਸੰਸਥਾਵਾਂ ਜਾਂ ਕੌਮ ਦੀ ਜਥੇਬੰਦੀਆਂ ਨੂੰ ਕਮਜ਼ੋਰ ਨਾ ਕਰੋ। ਜੇ ਦਿੱਲੀ ਦੇ ਕਹਿਣ 'ਤੇ ਆਪਾਂ ਕਮਜ਼ੋਰ ਹੋ ਗਏ ਤਾਂ ਠੀਕ, ਅੱਜ ਲੜਾਈ ਲੜ ਰਹੇ ਹਾਂ, ਚਾਹੇ ਨਹੀਂ ਆਪਾਂ ਮਹਿਸੂਸ ਕਰ ਰਹੇ, ਕਿਉਂਕਿ ਤਾਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਹੀ ਸੀ। ਅੱਜ ਆਪਾਂ ਉਹੀ ਸੁਨੇਹਾ ਦੇ ਰਹੇ ਹਾਂ ਨਾ ਕਿ ਤੁਸੀਂ ਚਾਹੇ ਦਿੱਲੀ ਕਮੇਟੀ ਖੋਲ੍ਹੀ, ਹਰਿਆਣਾ ਕਮੇਟੀ ਖੋਲ੍ਹੀ, ਪਟਨਾ ਸਾਹਿਬ ਬੋਰਡ ਖੋਲ੍ਹਿਆ, ਹਜ਼ੂਰ ਸਾਹਿਬ ਬੋਰਡ ਖੋਲ੍ਹਿਆ, ਪਰ ਅੱਜ ਕੌਮ ਦੀਆਂ ਸੰਸਥਾਵਾਂ ਫੇਰ ਆ ਖੜੀਆਂ ਨੇ ਇੱਥੇ।
ਪਨੇਰ ਜੀ ਨੇ ਤੇ ਡੱਲੇਵਾਲ ਸਾਹਿਬ ਨੇ ਤੇ ਸੁਰਜੀਤ ਫੂਲ ਜੀ ਤੇ ਹੋਰ ਲੌਂਗੋਵਾਲ ਸਾਹਿਬ ਕਾਫੀ ਜਥੇਬੰਦੀਆਂ ਨੇ। ਚਲੋ ਮਾਫੀ ਚਾਹੁੰਦੇ ਆ ਨਾ ਆ ਜਾਂਦਾ, ਪਰ ਵੀ ਇਹਨਾਂ ਨੇ ਦੱਸਤਾ ਕਿ ਬੋਤਾ ਸਿੰਘ ਗਰਜਾ ਸਿੰਘ ਦੇ ਵਾਰਸ ਜਿਉਂਦੇ ਆ, ਗੁਰਸਿੱਖ ਯੋਧੇ ਨੇ, ਵਧੀਆ ਇਨਸਾਨ ਨੇ, ਆਪਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ। ਜੇ ਹਰੇਕ ਨੂੰ ਆਪਾਂ ਸੱਕ ਦੀ ਨਿਗਾਹ ਨਾਲ ਵੇਖਾਂਗੇ ਕਦੇ ਵੀ ਕਾਮਯਾਬੀ ਨਹੀਂ ਮਿਲਦੀ। ਜੋ ਗੁਰਸਿੱਖ ਨਿਤਨੇਮੀ ਇਨਸਾਨ ਹੁੰਦਾ ਉਹਨਾਂ ਦੇ ਚਿਹਰਿਆਂ ਤੇ ਪਤਾ ਲੱਗ ਜਾਂਦਾ। ਸੋ ਇਸ ਕਰਕੇ ਅਕਾਲੀ ਦਲ ਤੇ ਇਹੋ ਜਿਹੇ ਪਿੱਛੇ ਸਵਾਲ ਖੜੇ ਹੁੰਦੇ ਆ, ਕਹਿੰਦੇ ਚੱਲਦੀਆਂ ਵੀ ਸੈਂਟਰ ਤੋਂ ਹੀ ਹੈ। ਨਹੀਂ ਜੀ, ਆਪਾਂ ਵੇਖ ਰਹੇ ਹਾਂ, ਤੁਸੀਂ ਵੇਖਿਆ ਜਦੋਂ ਭਾਈਵਾਲ ਤਾਂ ਅਸੀਂ ਠੀਕ ਹੈ, ਪਰ ਜੇ ਵੇਖੀਏ ਕਿਸਾਨੀ ਸੰਘਰਸ਼ ਦੇ ਵਿੱਚ ਸਭ ਤੋਂ ਵੱਡਾ ਸੱਟ ਵੈਕੇ ਨੂੰ ਮੋਦੀ ਨੂੰ ਕਿਹਨੇ ਮਾਰਿਆ? ਜਿਹੜਾ ਮੋਦੀ ਕਹਿੰਦਾ ਮੇਰੇ ਮੰਤਰੀ, ਮੇਰੇ MP ਮੇਰੀ ਅੱਖ ਚ ਅੱਖ ਪਾ ਕੇ ਗੱਲ ਨਹੀਂ ਕਰਦੇ। ਅਮਿਤ ਸ਼ਾਹ ਤੇ ਮੋਦੀ ਦੀ ਸਟੇਟਮੈਂਟ ਹੈ ਵੀ ਸਾਡੇ MP ਤੇ ਮੰਤਰੀ ਅੱਖ ਚੱਕ ਨਹੀਂ ਪਾ ਕੇ ਸਕਦੇ। ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਮਿਨਿਸਟਰ ਸੈਂਟਰ ਦੇ ਉਹ ਮਿਨਿਸਟਰੀ ਠੁਕਰਾ ਕੇ ਮਾਰੀ, ਚਲਾ ਕੇ ਮਾਰੀ ਵੀ ਆਹ ਚੱਕੋ, ਸਾਨੂੰ ਮਿਨਿਸਟਰੀ ਦੀ ਲੋੜ ਨਹੀਂ, ਸਾਡੇ MP ਨੇ ਰੌਲਾ ਪਾਇਆ। ਇਸ ਤੋਂ ਭਾਈਵਾਲ ਤਾਂ ਤੋੜਤੀ। ਸੋ ਇਸ ਕਰਕੇ ਜਦੋਂ ਆਪਾਂ ਇਕੱਠੇ ਹੁੰਦੇ ਹਾਂ ਇਹ ਹੁੰਦਾ ਵੀ ਕਿਤੇ ਨਾ ਕਿਤੇ ਗੱਲ ਨਿਬੜੇ। ਪਹਿਲਾਂ ਪਰਿਵਾਰਾਂ 'ਚ ਗੱਲ ਹੁੰਦੀ ਹੈ, ਪੰਚਾਇਤਾਂ 'ਚ ਹੁੰਦੀ ਹੈ, ਥਾਣਿਆਂ 'ਚ ਹੁੰਦੀ ਹੈ, ਅਖੀਰ ਕੋਰਟਾਂ 'ਚ ਜਾਂਦੀ ਹੈ। ਤੇ ਗੱਲ ਕੀਤੀ ਜਿਹੜੀ ਗੰਢ ਧੁੱਪ ਸੀ, ਬੇਸ਼ੱਕ ਅੱਜ ਟੁੱਟ ਚੁੱਕੀ ਆ, ਪਹਿਲਾਂ ਤਾਂ ਗੰਢ ਧੁੱਪ ਸੀ ਨਾ ਅਕਾਲੀ ਦਲ ਦੀ। ਪਹਿਲਾਂ ਤਾਂ ਸ਼ਰੇਆਮ ਸਮਝੌਤਾ ਸੀ, ਸ਼ਰੇਆਮ 96 ਤੋਂ ਲੈ ਕੇ ਸਮਝੌਤਾ ਸੀ, ਪਰ ਜਦੋਂ ਕੌਮ ਪੰਜਾਬੀਆਂ ਦੀ ਗੱਲ ਆਈ, ਕਿਸਾਨਾਂ ਦੀ ਗੱਲ ਆਈ ਤਾਂ ਮਿਨਿਸਟਰੀ ਚਲਾ ਕੇ ਮਾਰੀ। ਕੋਈ ਪਿੰਡ ਦੇ ਸਰਪੰਚ ਹੀ ਨਹੀਂ ਛੱਡਦਾ, ਕੋਈ ਸ਼ਮਸ਼ਾਨ ਘਾਟ ਦੀ ਪ੍ਰਧਾਨਗੀ ਨਹੀਂ ਛੱਡਦਾ। ਤੇ ਤੁਸੀਂ ਵੇਖਿਆ ਹਰਿਆਣੇ ਵਾਲੇ ਕਿੰਨੇ ਘਰੇ ਚਟਾਲਿਆਂ ਦਾ ਜਿਹੜਾ ਪੋਤਾ ਗਾ ਦਸੰਤ ਚਟਾਲਾ ਵੇਖੇ ਆ, ਉਪ ਮੁੱਖ ਮੰਤਰੀ ਕਿੰਨਾ ਘਰਿਆ, ਕਿਸਾਨਾਂ ਦੀ ਪਾਰਟੀ ਉਹ ਨਹੀਂ ਛੱਡੀ ਉਹਨੇ, ਹੋਰ ਪੰਜਾਬ ਦੇ ਮਿਨਿਸਟਰ BJP ਦੇ ਜਾਂ ਹੋਰ ਅਕਾਲੀ ਦਲ ਨੇ ਫਰਜ਼ ਸਮਝਿਆ ਕਿ ਅਸੀਂ ਕਿਸਾਨਾਂ ਦਾ ਤਾਂ ਮਿਨਿਸਟਰੀ ਸੱਡੀ, ਭਾਈਵਾਲ ਤਾਂ ਤੋੜੀ। ਇਸੇ ਕਰਕੇ ਮੈਂ ਇਹੀ ਕਹਿਣਾ ਕਿ ਇੱਕ ਤੁਸੀਂ ਆਪਾਂ ਸਮਝ ਲੈਂਦੇ ਹਾਂ ਮਿਨਿਸਟਰੀ ਸੜਤੀ, ਪਾਰਲੀਮੈਂਟ 'ਚ ਅਸਤੀਫਾ ਦਿੱਤਾ, ਉਹਨਾਂ ਨੇ ਕਿਹੜ ਕੱਢੀ, ਸਾਡੇ BSF ਦਾ ਘੇਰਾ ਵਧਾਤਾ, ਸਾਡੇ ਡੈਮਾਂ ਦਾ ਅਧਿਕਾਰ ਖੋਲਿਆ, ਸਾਡੀ ਹਰਿਆਣਾ ਕਮੇਟੀ ਖੋਲੀ, ਸਾਡੀ ਪਟਨਾ ਸਾਹਿਬ ਬੋਰਡ ਖੋਲਿਆ, ਹਜੂਰ ਸਾਹਿਬ ਬੋਰਡ ਖੋਲਿਆ, ਦਿੱਲੀ ਕਮੇਟੀ ਖੋਲੀ। ਵੱਡੀ ਗੱਲ ਜੋ ਨੋਟੀਫਿਕੇਸ਼ਨ ਕਰਵਾਇਆ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ, ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਤੇ 14 ਤੋਂ ਲੈ ਕੇ ਹਰ ਇੱਕ ਵਾਰ ਕੈਬਨਿਟ 'ਚ ਜਦੋਂ ਅਕਾਲੀ ਦਲ ਦਾ ਵਜ਼ੀਰ ਰੌਲਾ ਪਾਉਂਦਾ ਸੀ ਕਿ ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰੋ, ਤਾਂ 19 ਦੇ ਵਿੱਚ ਕੈਬਨਿਟ ਨੇ ਇਹ ਕਹਿਤਾ ਕਿ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ। ਪਰ ਜਦੋਂ ਭਾਈਵਾਲ ਤਾਂ ਤੋੜਤੀ ਤਾਂ ਸਾਡੇ ਉਹ ਨੋਟੀਫਿਕੇਸ਼ਨ ਤੋਂ ਵੀ ਮੁੱਕਰ ਗਏ। ਅਸੀਂ ਵਾਰ ਵਾਰ ਕਹਿੰਦੇ ਹਾਂ ਕਿ ਤੁਹਾਡੀ ਰੰਜਸ ਇੱਕ ਪਾਰਟੀ ਨਾਲ ਹੋ ਸਕਦੀ ਹੈ, ਪਰ ਕੌਮ ਨਾਲ ਵੈਰ ਨਾ ਖੱਟੋ। ਜੇ ਅਕਾਲੀਵਾਲ ਨੇ ਭਾਈਵਾਲ ਤਾਂ ਤੋੜਤੀ ਤਾਂ ਸਾਡੇ ਬੰਦੀ ਸਿੰਘਾਂ ਨੂੰ ਜੋ ਛੱਡਣ ਵਾਲਾ ਜੋ ਤੁਸੀਂ ਨੋਟੀਫਿਕੇਸ਼ਨ ਕੀਤਾ ਉਹ ਅਮਲ 'ਚ ਲਿਆਓ, ਪਰ ਇਹ ਸਾਨੂੰ ਸਿਰਫ ਇੱਕ ਇਹ ਬਲੈਕਮੇਲ ਕਰਨਾ ਚਾਹੁੰਦੇ ਆ। ਪਰ ਜਥੇਬੰਦੀਆਂ ਚਾਹੇ ਅਕਾਲੀ ਦਲ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਪੰਜਾਬ ਦੇ ਲੋਕ ਹੋਣ, ਕਿਸਾਨ ਹੋਣ, ਇਹ ਕਦੇ ਵੀ ਬਲੈਕਮੇਲ ਨਹੀਂ ਹੋਣਗੇ। ਰਾਤ ਦੀ ਮੀਟਿੰਗ ਨੂੰ ਕਿਵੇਂ ਵੇਖਦੇ ਹੋ ਤੁਸੀਂ, ਕੋਈ ਰਿਜ਼ਲਟ ਨਿਕਲਣ ਦੀ ਆਸ ਹੈਗੀ ਹੈ? ਕਿਉਂਕਿ ਕੱਲ ਦਾ ਹੀ ਸਮਾਂ ਰਹਿ ਗਿਆ ਵੈਸੇ, ਤੇ ਪਰਸੋਂ ਤੇ ਕਿਸਾਨਾਂ ਨੇ ਵੀ ਕਹਿਤਾ ਕਿ ਪਰਸੋਂ 11 ਵਜੇ, ਕਿਉਂਕਿ 21 ਤਰੀਕ ਨੂੰ 11 ਵਜੇ ਅਗਲੇ ਪਾਸੇ ਨੂੰ ਜਾਣਾ ਅਸੀਂ, ਕਿਵੇਂ ਵੇਖਦੇ ਹੋ ਰਾਤ ਵਾਲੀ ਮੀਟਿੰਗ ਤੋਂ ਬਾਅਦ ਦੇ ਵਿੱਚ ਕੋਈ ਸ਼ੁਭ ਸੰਕੇਤ ਆਊਗਾ 2 ਦਿਨਾਂ ਦੇ ਵਿੱਚ? ਨਹੀਂ, ਚਲੋ ਸਿਆਣੇ ਲੀਡਰ ਗੱਲਬਾਤ ਕਰ ਰਹੇ ਹੈ, ਪੋਜ਼ਿਟਿਵ ਗੱਲ ਹੋ ਰਹੀ ਹੈ। ਇੰਨੇ ਹੀ ਤੁਹਾਨੂੰ ਕਿਹਾ, ਜਿਵੇਂ ਆਪਾਂ ਦੀਪ ਸਿੱਧੂ ਦੀ ਵਾਰ ਵਾਰ ਗੱਲ ਕਰਦੇ ਹਾਂ, ਉਹ ਕਹਿੰਦਾ ਜੇ ਜੰਗ ਦੇ ਮੈਦਾਨ 'ਚ ਤਕੜੇ ਹੋ ਟੇਬਲ ਤੇ ਤਕੜੇ ਹੋ, ਵਾਰ ਵਾਰ ਮੰਤਰੀ ਆ ਕੇ ਚੰਡੀਗੜ੍ਹ ਬਹਿੰਦੇ, ਸਾਡੇ ਵਾਸਤੇ ਇਹੀ ਵੱਡੀ ਗੱਲ ਹੈ। ਸਾਡੇ ਵਾਸਤੇ ਸਾਡੇ ਫੌਜਾਂ ਤਿਆਰ ਨੇ, ਨਿਹੰਗ ਸਿੰਘ ਫੌਜਾਂ ਘੋੜੇ ਉਵੇਂ ਤਿਆਰ ਪਰ ਤਿਆਰ ਨੇ ਇਸ ਬਾਰਡਰ ਤੇ। ਤੁਸੀਂ ਵੇਖਿਆ ਹੁਣ ਜਾ ਕੇ ਤੁਸੀਂ ਬਣਾਓਗੇ ਵੀਡੀਓ, ਉਹ ਕਹਿੰਦੇ ਜਿਵੇਂ 26 ਜਨਵਰੀ ਨੂੰ ਲਾਲ ਕਿਲੇ ਤੇ ਗਏ ਸੀ, ਇਹੀ ਤਿਆਰ ਬੈਠੇ ਆ, ਸਾਨੂੰ ਲੀਡਰ ਕਿਹੜਾ ਹੁਕਮ ਤਾਂ ਕਰਨ, ਇਹੀ ਡਰਦੇ ਆ। ਤੁਸੀਂ ਖੱਟਰ ਦਾ ਉਹ ਜਿਹੜੀ ਇਹਨਾਂ ਦਾ ਗ੍ਰਹਿ ਮੰਤਰੀ ਹੈ ਅਨਿਲ ਵਿਜ ਦਾ ਬਿਆਨ ਸੁਣਿਆ ਹੋਊ, ਇਹ ਕਹਿੰਦਾ ਜੀ ਇੱਥੋਂ ਨਾ ਗਏ, ਕਹਿੰਦਾ ਫਿਰ ਰੋਕਣੇ ਨਹੀਂ ਹੈ ਲਾਲ ਕਿਲੇ ਤੇ ਜਾਣਗੇ। ਕਿਉਂ? ਕਿਉਂਕਿ ਡਰੇ ਆ ਵੀ ਇਹਨਾਂ ਨੇ ਬਹੁਤ ਵਾਰੀ ਜਿੱਤਿਆ, ਬਾਬਾ ਬਘੇਲ ਸਿੰਘ ਹੋਰਾਂ ਨੇ, ਇਹ ਸਿੱਖ ਕੌਮ ਨੇ ਬੜੇ ਵਾਰੀ ਜਿੱਤੀ ਹੈ, ਬਹੁਤ ਵਾਰੀ ਰੋਕਾਂ ਬਹੁਤ ਆ। ਕਿਉਂ ਬਾਬਾ ਜੀ, ਮੈਂ 1 ਮਿੰਟ ਹੋਣਾ ਤੁਹਾਡੇ ਨਾਲ। ਕਹਿੰਦੇ ਆ ਜੋ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਤੁਰੇ ਨਾ ਤੁਰੇ ਹਾਂ ਅਸੀਂ, ਸਰਕਾਰ ਦਾ ਜਾਂ ਕਿਸੇ ਦਾ ਵੀ, ਆਂਢੀ ਗੁਆਂਢੀ ਦਾ ਕਿਸੇ ਦਾ ਵੀ ਇੱਕ ਪੈਸੇ ਦਾ ਵੀ ਨੁਕਸਾਨ ਕਰਾਇਆ ਨਾ, ਜਾਂ ਅਸੀਂ ਦੋ ਸਹੀ ਸਹੀ ਮੁੜ ਜਾਗੇ। ਪਰ ਅਸੀਂ ਰੋਕ ਲਿਆ, ਫਿਰ ਅਸੀਂ ਆ ਪਾਤਸ਼ਾਹ ਦੇ ਪੋਤੇ ਹਾਂ, ਅਸੀਂ ਜਦੋਂ ਅਸੀਂ ਅਰਦਾਸਾਂ ਕਰਕੇ ਤੁਰ ਪਈਏ ਨਾ, ਜਿਹੜੇ ਟੀਚੇ ਨੂੰ ਪਹੁੰਚਣਾ ਭਾਵੇਂ ਅਟਕਲ ਦਾ ਦਰਿਆ ਕਿ ਨਹੀਂ, ਉਹ ਵੀ ਸਾਨੂੰ ਵੇਖ ਕੇ ਪਾਸਾ ਛੱਡ ਦੋ, ਭਾਊ ਜਾਓ ਭਰਾਓ ਕਿਉਂ ਪੰਗਾ ਲੈਣ ਲੱਗੇ ਛੱਡਣਾ, ਤੋੜ ਸਕਦਾ ਜੀ। ਮੈਂ ਵਾਅਦੇ ਨਾਲ ਕਹਿਣਾ ਮੈਂ ਨਾਲ ਆਉਂਗਾ। ਕਈ
ਗਲਾਸੀ ਦਾ ਫਰਕ ਪੈਂਦਾ ਕਿਉਂਕਿ ਪਿਛਲਾ ਕਿਸਾਨੀ ਅੰਦੋਲਨ ਸੀ ਨਾ ਉਹਦੇ ਚ ਕਹਿੰਦੇ ਕਿ ਕੁਛ ਜਿਹੜੇ ਲੀਡਰ ਸੀ ਨਾ ਕਿਸਾਨੀ ਲੀਡਰ ਵੀ ਉਹ ਮੰਤਰੀ ਸਾਹਿਬ ਨਾਲ ਗਲਾਸੀਆਂ ਖੜਕਾ ਆਏ ਸੀ ਉਹ ਪਤਾ ਕੀ ਹੈ ਹਰੇਕ ਵਿੱਚ ਭੇੜੀਏ ਹੁੰਦੀ ਨੇ ਡੋਗਰੇ ਹੁੰਦੀ ਨੇ ਰਿਕ ਦੇ ਵਿੱਚ ਪਰ ਯੋਧੇ ਵੀ ਬਹੁਤ ਹੈ ਸਿਰ ਲੱਥ ਮਰਜੀਵੜੇ ਵੀ ਬਹੁਤ ਹੁੰਦੇ ਆ ਤੁਸੀਂ ਵੇਖਿਆ ਦੋ ਕਿਸਾਨ ਸ਼ਹੀਦ ਹੋ ਗਏ ਰਾਤ ਹੋ ਗਿਆ ਇੱਕ ਤੇ ਇੱਕ ਪਹਿਲਾਂ ਹੋ ਗਿਆ ਤੇ ਨੌਜਵਾਨ ਸੈਂਕੜੇ ਫੱਟੜ ਹੋ ਗਏ ਪਰ ਅਫਸੋਸ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਵਾਰ ਵਾਰ ਇਹ ਤਾਂ ਕਹਿ ਰਹੇ ਮੈਂ ਵਿਚੋਲਗੀ ਕਰਦਾ ਜਾਂ ਦਲਾਲਗੀ ਕਰਦਾ ਕਹਿ ਦਿਓ ਪਰ ਉਹਨੇ ਕੇ ਰਾਣੀ ਕਿਹਾ ਵੀ ਜਿੰਨੇ ਫੱਟੜ ਹੈ ਉਹਨਾਂ ਨੂੰ ਮੈਂ ਭਾਈ ਮੁਆਵਜ਼ਾ ਦਿਊ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ 10-10 ਲੱਖ ਰੁਪਇਆ ਦਿਊਂਗਾ ਜਾਂ ਨੌਕਰੀ ਦਿਊਂਗਾ ਕੋਈ ਨਹੀਂ ਕਿਹਾ ਨੌਕਰੀ ਦੇਣਾ ਬਣਦਾ ਜਿਹਨੇ ਫੱਟੜ ਹੈ ਉਹਨਾਂ ਨੂੰ ਵੀ ਨੌਕਰੀਆਂ ਮਿਲਣ ਮੁਆਵਜ਼ਾ ਮਿਲੇ ਜੋ ਸ਼ਹੀਦ ਹੋਇਆ ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ ਪਰ ਨਹੀਂ ਇਹ ਕਰਨਾ ਪਊ ਕਿਉਂਕਿ ਇਹ ਇਹਨੂੰ ਬਾਅਦ ਚ ਘੇਰਾਂਗੇ ਪਹਿਲਾਂ ਆਪਣੀ ਲੜਾਈ ਦਿੱਲੀ ਨਾਲ ਹੈ ਪਰ ਨਾਲ ਨਿਹੰਗ ਸਿੰਘ ਫੌਜਾਂ ਨੂੰ ਬੇਨਤੀ ਹੈ ਕਿ ਤੁਸੀਂ ਵੇਖਿਆ ਕਿ ਤੁਹਾਨੂੰ ਪੰਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕਰੋੜਾਂ ਦਾ ਵਧਾਣ ਦਿੱਤਾ ਜਾਂਦਾ ਆਪਾਂ ਵੇਖਦੇ ਹਾਂ ਨਿਹੰਗ ਸਿੰਘ ਫੌਜਾਂ ਨੂੰ ਕਿਉਂ ਦਿੱਤਾ ਜਾਂਦਾ ਹੈ ਕਿਉਂਕਿ ਇਹ ਕੌਮ ਦੀ ਫੌਜ ਹੈ ਵੀ ਜਦੋਂ ਕੌਮ ਨੂੰ ਲੋੜ ਪਊ ਤਾਂ ਅੱਗੇ ਵੱਧ ਕੇ ਲੜਨਗੇ ਸਾਨੂੰ ਬੜਾ ਮਾਣ ਹੋਇਆ ਪਹਿਲਾਂ ਮਨ ਚ ਸ਼ੰਕਾ ਹੁੰਦਾ ਸੀ ਗੁੱਸਾ ਹੁੰਦਾ ਸੀ ਗਿਲਾ ਮੈਂ ਨਿੱਜੀ ਤੌਰ ਤੇ ਕਹਿਣਾ ਮੇਰੇ ਮਨ ਚ ਬਹੁਤ ਗਿਲਾ ਹੁੰਦਾ ਸੀ ਵੀ ਨਿਹੰਗ ਸਿੰਘ ਫੌਜਾਂ ਪਤਾ ਨੀ ਕੀ ਕਾਰਨ ਹੈ ਕਿਉਂ ਨੀ ਪਹੁੰਚਦੀਆਂ ਪਰ ਜੋ 26 ਜਨਵਰੀ ਨੂੰ ਦਿੱਲੀ ਲਾਲ ਕਿਲੇ ਤੇ ਗਏ ਸੀ ਉਦੋਂ ਮਨ ਖੁਸ਼ ਹੋ ਗਿਆ ਸੀ ਕਿ ਫੌਜਾਂ ਪਹੁੰਚੀਆਂ ਤੇ ਅੱਜ ਫੌਜਾਂ ਨੂੰ ਬੇਨਤੀ ਹੈ ਨਿਹੰਗ ਸਿੰਘ ਫੌਜਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਆ ਕੇ ਮੋਰਚੇ ਲਾਈਏ ਇੱਥੇ ਤੰਬੂ ਗੱਡੀਏ ਕਿਸਾਨ ਵੀ ਆ ਗਏ ਨਿਹੰਗ ਸਿੰਘ ਆ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਗਈ ਤੇ ਹੋਰ ਸਾਰੀਆਂ ਸਿਆਸੀ ਪਾਰਟੀਆਂ ਦੀ ਸਪੋਰਟ ਆ ਗਈ ਤਾਂ ਇਹ ਪਤਾ ਲੱਗੂ ਕਿ ਪੂਰਾ ਪੰਜਾਬ ਇੱਕ ਮੁੱਠ ਹੈ ਤੇ ਦੂਜੇ ਆ ਚੜੂਨੀ ਸਾਹਿਬ ਹੋ ਗਏ ਜਾਂ ਆਪਣੇ ਡਕੈਤ ਸਾਹਿਬ ਹੋ ਗਏ ਸੋ ਉਹਨਾਂ ਨੂੰ ਵੀ ਬੇਨਤੀ ਆ ਉਹ ਇਧਰੋਂ ਚਾਰ ਸਪੇਰੇ ਚੜੂਨੀ ਸਾਹਿਬ ਦਾ ਕੱਲ ਬਿਆਨ ਸੁਣ ਰਿਹਾ ਸੀ ਮੈਂ ਉਹਨਾਂ ਨੇ ਕਹਿ ਦਿੱਤਾ ਉਹ ਕਹਿੰਦੇ ਕਿ ਜੇ ਵਧੀਕੀ ਹੋਈ ਤੇ ਅਗਲੇ ਪਾਸੇ ਚੜ ਕੇ ਆ ਜਾਵਾਂਗੇ ਹੁਣ ਅਸੀਂ ਵੀ ਨਾਲ ਹੀ ਤੁਹਾਡੇ ਕੱਲ ਦਾ ਕਹਿ ਤਾ ਕਿ ਅਸੀਂ ਵੀ ਆ ਜਾਵਾਂਗੇ ਤਾਈਓ ਮੈਂ ਕਿਹਾ ਕਿ ਦੁਨੀਆਂ ਦੇ ਕਿਸੇ ਕੋਨੇ 'ਚ ਸਿੱਖ ਬੈਠਾ ਅੱਜ ਉਹਦੀ ਛਾਤੀ ਮਾਣ ਨਾਲ ਚੌੜੀ ਹੈ ਕਿ ਸਾਡੇ ਸੰਘਰਸ਼ੀ ਯੋਧੇ ਚਲੋ ਅਸੀਂ ਵਿਦੇਸ਼ਾਂ 'ਚ ਬੈਠੇ ਮਿਹਨਤਾਂ ਕਰ ਰਹੇ ਹਾਂ ਜਾਂ ਚਾਹੇ ਦੂਜੇ ਸੂਬਿਆਂ ਦੇ ਵਿੱਚ ਵੀ ਜਾ ਕੇ ਮੈਂ ਜੰਗਲਵਾਦ ਕਰਕੇ ਬੈਠੇ ਪਰ ਅੱਜ ਉਹ ਛਾਤੀ ਚੌੜੀ ਹੈ ਕਿ ਸਾਡੇ ਮਰਜੀਵੜੇ ਅੱਜ ਯੋਧੇ ਇਹ ਤਾਂ ਹੀ ਮੈਂ ਕਹਿਣਾ ਵੀ ਜੇ ਕੌਮ ਇਕੱਠੀ ਹੈ ਪੰਜਾਬ ਇਕੱਠਾ ਤਾਂ ਦੁਨੀਆਂ 'ਚ ਕਿਤੇ ਸਿੱਖ ਬੈਠਾ ਪੰਜਾਬੀ ਬੈਠਾ ਉਹਨੂੰ ਮਾਣ ਮਹਿਸੂਸ ਹੋ ਕਿ ਮੇਰੇ ਮਾਂਗਰ ਹੈਗੇ ਨੇ ਸੋ ਇਸ ਕਰਕੇ ਮੈਂ ਵਧਾਈ ਦਿੰਦਾ ਕਿਸਾਨ ਲੀਡਰਾਂ ਨੂੰ ਚਲੋ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਪਰ ਜਿਹੜਾ 20 ਵਾਲਾ ਸੰਘਰਸ਼ ਹੋਇਆ ਕਿਸਾਨੀ ਬਿੱਲਾਂ ਵਾਪਸ ਵਾਲਾ ਤੇ ਉਦੋਂ ਵੀ ਬਹੁਤ ਪੰਜਾਬ ਨੂੰ ਬਲ ਮਿਲਿਆ ਸਾਡੇ ਨੌਜਵਾਨ ਪੀੜ੍ਹੀ ਨੂੰ ਜੋ ਸਾਡਾ ਟਰੈਕਟਰ ਹੈ ਮਸ਼ੀਨਰੀ ਹੈ ਸਾਡੇ ਖੇਤੀ ਦੇ ਸੰਦ ਨੇ ਉਹਨਾਂ ਨਾਲ ਮੋਹ ਜਾਗ ਗਿਆ ਖੇਤੀ ਨਾਲ ਵੀ ਮੋਹ ਜਾਗ ਗਿਆ ਖੇਤੀ ਕਰਨ ਲੱਗਿਆ ਨੌਜਵਾਨ ਵੱਡੀ ਗੱਲ ਸਾਡੇ ਨੌਜਵਾਨ ਸੰਘਰਸ਼ 'ਚ ਆਉਣ ਲੱਗੇ ਹੈ ਪਹਿਲਾਂ ਇਕੱਲੇ ਬਜ਼ੁਰਗ ਹੁੰਦੇ ਸੰਘਰਸ਼ ਦੇ ਵਿੱਚ ਹੁਣ ਸਾਡੇ ਨੌਜਵਾਨ ਵੱਡੀ ਗਿਣਤੀ 'ਚ ਆਉਣ ਲੱਗ ਗਏ ਮਤਲਬ ਕਹਿਣ ਦਾ ਭਾਵ ਕਿ ਜਾਗ ਲੱਗਦਾ ਕਿਸੇ ਸਮੇਂ ਜਿਹੜੀ ਜੜ ਹੈ ਉਹਦੇ ਵਿੱਚੋਂ ਬੂਟਾ ਪੈਦਾ ਹੁੰਦਾ ਉਹ ਟੁੰਗਰ ਆਉਂਦੀ ਹੈ ਜੇ ਜੜ ਪੱਟੀ ਜਾਵੇ ਫੇਰ ਔਖਾ ਗਾ ਜੇ ਡਾਹਣੀਆਂ ਵੱਡੀਆਂ ਜਾਣ ਕੋਈ ਗੱਲ ਨਹੀਂ ਸੈਂਟਰ ਨੇ ਸਾਡੀਆਂ ਡਾਹਣੀਆਂ ਮੈਂ ਇੱਕ ਸਵਾਲ ਤੁਹਾਡੇ ਕੋਲ ਹੋਰ ਵੀ ਹੋਣਾ ਕਿਉਂਕਿ ਟਰੈਕਟਰਾਂ ਤੋਂ ਜੇ ਵੀ ਡਰ ਆਉਂਦਾ ਸ਼ਾਇਦ ਸਰਕਾਰ ਨੂੰ ਉਹ ਕਹਿੰਦੇ ਟਰੈਕਟਰ ਲੈ ਕੇ ਨਾ ਆਇਓ ਰੇਲ ਰਾਹੀਂ ਜਾਂ ਬੱਸਾਂ ਰਾਹੀਂ ਤੁਸੀਂ ਆ ਸਕਦੇ ਹੋ ਪਹਿਲਾਂ ਵੀਰ ਜੀ ਨਾਲ ਗੱਲ ਕਰ ਲਾ ਹੋਰ ਜੀ ਕਿੱਥੋਂ ਆਏ ਤੁਸੀਂ ਆਪਣਾ ਪਿੰਡ ਜੀ ਟੋਟੀਆਂ ਜ਼ਿਲ੍ਹਾ ਤਰਨਤਾਰਨ ਸਾਬਕਾ ਸੈਨਿਕ ਸਾਬਕਾ ਸੈਨਿਕ ਮੋਟਰਸਾਈਕਲ ਤੇ ਮੋਟਰਸਾਈਕਲ ਜੀ ਅੱਜ ਦੇ ਸਿੰਘਾਂ ਦੇ ਅੱਜ ਦੇ ਘੋੜੇ ਆ ਪੁਰਾਣੇ ਟਾਈਮ ਦੇ ਸਿੰਘ ਘੋੜਿਆਂ ਤੇ ਚੱਲਦੇ ਸੀ ਹੁਣ ਅੱਜ ਦੇ ਘੋੜੇ ਆ ਠੀਕ ਆ ਜੀ ਤੇ ਬਾਕੀ ਮੈਂ ਇੱਕ ਦੋ ਗੱਲਾਂ ਕਹਿਣੀਆਂ ਜ਼ਿਆਦੀਆਂ ਨਹੀਂ ਮੈਂ ਕਹਿਣੀਆਂ ਮੈਂ ਇਹ ਕਹਿਣਾ ਚਾਹੁੰਦਾ ਜਦੋਂ ਬਾਈ ਹੋਣੀ ਕਹਿ ਰਿਹਾ ਸੀ ਵੀ ਦੀਪ ਸਿੱਧੂ ਦੀ ਜੇ ਗੱਲ ਮੰਨ ਲੈਂਦੇ ਇਹ ਆਪਾਂ ਅੱਜ ਇਹੋ ਮੈਂ ਵੀ ਇਹੋ ਕਹਿਣਾ ਚਾਹੁੰਦਾ ਵਾਂ ਜੇ ਆਪਾਂ ਉਹਨਾਂ ਦੀ ਗੱਲ ਉਦੋਂ ਮੰਨ ਲੈਂਦੇ ਲਿਖਤੀ ਰੂਪ 'ਚ ਲੈ ਕੇ ਆ ਜਾਂਦੇ ਤੇ ਫਿਰ ਆਹ ਬਹਿਣਾ ਤਾਂ ਨਾ ਪੈਂਦਾ ਇਹ ਕਹਿ ਦਿੰਦੇ ਆ ਕਿ ਕਿਸਾਨ ਵਿਹਲੇ ਆ ਕੋਈ ਵਿਹਲਾ ਨਹੀਂ ਆ ਅਸੀਂ ਵੀ ਕੰਮ ਕਾਰ ਛੱਡ ਕੇ ਆਏ ਹਾਂ ਠੀਕ ਆ ਸਾਡਾ ਵੀ ਪਿੱਛੇ ਪਰਿਵਾਰ ਆ ਇਹ ਕਹਿ ਦਿੰਦੇ ਵਿਹਲੇ ਆ ਵਿਹਲਾ ਕੋਈ ਨਹੀਂ ਕੰਮ ਕਾਰ ਛੱਡ ਕੇ ਆਏ ਹਾਂ ਇਸ ਕਰਕੇ ਗੌਰਮੈਂਟ ਨੂੰ ਸਰਕਾਰ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਨਾ ਇਹਨਾਂ ਚੀਜ਼ਾਂ 'ਚ ਲਿਜਾਓ ਅਸੀਂ ਪਹਿਲਾਂ ਵੀ ਬੜੇ ਸੰਤਾਪ ਹੰਡਾਏ ਆ ਅਸੀਂ ਨਹੀਂ ਚਾਹੁੰਦੇ ਤੁਹਾਡੇ ਨਾਲ ਵਿਗਾੜੀਏ ਅਸੀਂ ਚਾਹੁੰਦੇ ਹਾਂ ਸਾਡੇ ਨਾਲ ਸਹੀ ਚੱਲੋ ਅਸੀਂ ਤੁਹਾਡੇ ਨਾਲ ਸਹੀ ਚੱਲਾਂਗੇ ਜੋ ਸਾਡੀਆਂ ਮੰਗ ਆ ਸਾਡੀ ਹੱਕ ਆ ਜਿਹੜਾ ਉਹ ਸਾਨੂੰ ਦਿਓ ਹੱਕੀ ਮੰਗਾਂ 23 ਦੀਆਂ 23 ਮੰਗਾਂ ਸਾਨੂੰ ਦਿਓ 5 ਸਾਲ ਦਾ ਐਗਰੀਮੈਂਟ ਨਹੀਂ ਅਸੀਂ ਸਾਨੂੰ ਚਾਹੀਦਾ ਰਾਤ ਜਿਹੜੀ ਗੱਲਬਾਤ ਹੋ ਰਹੀ ਹੈ ਬਾਬਾ ਜੀ ਉੱਤੇ MSP ਤੇ ਕੁਝ ਫਸਲਾਂ ਦੇ ਉੱਤੇ ਖਰੀਦ ਗਰੰਟੀ ਮਿਲ ਰਹੀ ਆ ਕੀ ਲੱਗਦਾ ਉਹ ਕਾਫੀ ਆ ਕਿੱਦਾਂ ਕਿ ਸਾਰੀਆਂ ਮੰਗਾਂ ਮੰਨ ਕੇ ਜਾਓਗੇ ਹੁਣ ਜਿਹੜੀ ਤੇ ਮੇਰਾ ਖੇਤੀ ਸੰਭਾਲ ਤੋਂ ਸਮਝਿਆ ਨਹੀਂ ਡਿਮਾਂਡ ਦਾ MSP ਦਾ ਕਿਸਾਨ ਨੇ ਚੀਜ਼ ਪੈਦਾ ਕਰਨੀ ਆ ਉਹਦੀ ਜਿੰਨੀ ਪੈਦਾਵਾਰ ਹੈਗਾ ਜਿੰਨਾ ਉਹਨੇ ਆਰਥਿਕ ਉੱਤੇ ਲਾਇਆ ਵਾ ਉਹ ਸਾਰਾ ਖੁੱਲ੍ਹੇ ਸਮਾਨ 'ਚ ਆ ਨੰਬਰ 1 ਖੁੱਲ੍ਹੇ ਸਮਾਨ 'ਚ ਆ ਨੰਬਰ 2
ਜਿੰਨੀ ਉਹ ਪ੍ਰਾਪਰਟੀ ਆਪਣੀ ਅੱਜ ਕੱਲਾ ਨਾ ਲੈ ਗਿਆ, ਇੱਕ ਕਰੋੜ ਜਾਂ 10 ਕਰੋੜ ਰੁਪਈਆ ਵੀ ਸਰਕਾਰ ਦੇ ਨਾ, ਸਾਡੀ ਪ੍ਰਾਪਰਟੀ ਸਮੇਤ ਸਾਨੂੰ ਮੁਆਵਜ਼ਾ ਨਹੀਂ ਉਤਾਰ ਸਕਦੀ, ਅਤੇ ਨਾ ਹੀ ਭਿਖਾਰੀਆਂ ਕਿਸੇ ਕੋਲ ਮੁਆਵਜ਼ਾ ਲੈਣ ਦੇ। ਸਾਨੂੰ ਅਸੀਂ ਕਲਗੀਆਂ ਵਾਲੇ ਕੋਲ ਲਿਆ ਵਾ, ਇੱਕੇ ਵਾਰ ਲਿਆ ਵਾ, ਉਹ ਨਹੀਂ ਸਾਡੇ ਕੋਲ ਮੁੱਕਣ ਦਿਆ। ਜੇ ਲੰਗਰ ਖਾਣ 'ਚ ਕਮਾਉਣਾ ਵਾ, ਉਹ ਸਾਨੂੰ ਬਾਬੇ ਨਾਨਕ ਨੇ 20 ਰੁਪਏ ਦੇ ਤੇ ਸੀ, ਉਹ ਹੀ ਲੈ ਕੇ ਤੁਰੇ ਜਾਈਦਾ। ਬਾਬੇ ਕਹਿੰਦੇ ਕਲਾ ਵਰਤ ਰਹੀ ਆ, 20 ਰੁਪਏ ਦਾ ਲੰਗਰ ਉਹ ਚੱਲੀ ਜਾਂਦਾ, ਤੇ ਜੋ ਪਾਸੀਆਂ ਜੋ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਬਖਸ਼ੀਆਂ, ਤੇ ਉਹ ਪਾਤਸ਼ਾਹੀ ਵੀ ਤੁਸੀਂ ਵੇਖ ਸਕਦੇ ਹੋ। ਵੇਖੋ ਨੌਜਵਾਨ ਕਿੱਦਾਂ ਨਾ ਚੜ੍ਹਦੀ ਕਲਾ 'ਚ। ਅੱਛਾ, ਇੱਕ ਟਰੈਕਟਰਾਂ ਦਾ ਕੀ ਡਰ ਪੈ ਗਿਆ? ਉਹ ਕਹਿੰਦੇ ਕਿ ਟਰੈਕਟਰ ਲੈ ਕੇ ਨਾਓ, ਆ ਜਾਓ ਉੱਦਾਂ ਜਿੰਨਾ ਮਰਜ਼ੀ ਆ ਜਾਓ, ਇਕੱਠ ਵੱਠ ਆ ਜਾਏ, ਟ੍ਰੇਨਾਂ ਤੇ ਬਹਿ ਕੇ ਆ ਜਾਏ, ਬੱਸਾਂ ਤੇ ਬਹਿ ਕੇ ਆ ਜਾਏ। ਇਹ ਸਾਡੇ ਹੀ ਟੈਂਕ ਨੇ, ਸਾਡਾ ਪੁੱਤ ਵੀ ਹੈਗਾ ਜ਼ਿਮੀਦਾਰ ਦਾ, ਇਹ ਪੁੱਤ ਤੋਂ ਪਿਓ ਵੱਖ ਨਹੀਂ ਹੋ ਸਕਦਾ, ਪੁੱਤ ਨੂੰ ਨਾਲ ਲੈ ਕੇ ਰਹੂਗਾ। ਇਹ ਜਿਵੇਂ ਕਿਹਾ ਨਾ ਵੀ ਪੁਰਾਣੇ ਘੋੜੇ ਸੀ ਤੇ ਹੁਣ ਮੋਟਰਸਾਈਕਲ ਹੈ, ਅਸੀਂ ਸਾਡਾ ਸਭ ਕੁਛ ਟਰੈਕਟਰ ਹੈ। ਸੋ ਇਸ ਕਰਕੇ ਇਕੱਲੇ ਟਰੈਕਟਰ ਦੀ ਗੱਲ ਨਹੀਂ, ਗੱਲ ਤਾਂ ਇਹ ਹੈ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਇਹ ਦਿੱਲੀ ਨੂੰ ਪਤਾ ਵੀ 1947 ਤੋਂ ਲੈ ਕੇ ਬਹੁਤ ਹਿਸਾਬ ਬਾਕੀ ਨੇ, ਕਾਫੀ ਕੁਛ ਲੈਣਾ ਪੰਜਾਬ ਦੇ ਲੋਕਾਂ ਨਾਲ, ਕਾਫੀ ਧੱਕੇ ਹੈ। ਤੁਹਾਨੂੰ ਦੱਸਿਆ ਕਿ ਬੰਦੀ ਸਿੰਘਾਂ ਵਾਸਤੇ ਵੀ ਇਸੇ ਤਰ੍ਹਾਂ ਮੋਰਚਾ ਲਾਉਣਾ ਪਊ, ਠੀਕ ਹੈ? ਜਦੀਪ ਹੁੰਦਾ ਤਾਂ ਨੌਜਵਾਨ ਲਾਉਂਦੇ ਮੋਰਚਾ, ਪਰ ਲੱਗਾ ਹੋਇਆ ਚੰਡੀਗੜ੍ਹ ਸ਼ਾਂਤੀਪੂਰਵਕ ਚੱਲ ਰਹੇ ਆ, ਪਰ ਦਿੱਲੀ ਵੱਲ ਆਪਾਂ ਨੂੰ ਜਾਣਾ ਪਊ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਤੁਸੀਂ ਵੇਖਿਆ ਕਿ ਡੈਮੋਕ੍ਰੈਟਿਕ ਤਰੀਕੇ ਨਾਲ ਫਾਰਮ ਭਰਾਏ ਆ ਜਾਂ ਹੋਰ ਮੋਰਚੇ ਲਏ ਜਾ ਰਹੇ ਆ, ਪਰ ਅਫਸੋਸ ਸ਼ਾਂਤੀਪੂਰਵਕ ਗੱਲ ਕਰਨ ਵਾਲੇ ਨਹੀਂ। ਮੈਂ ਕਾਫੀ ਵਾਰ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਜ਼ਿਕਰ ਕੀਤਾ ਹੈ ਕਿ 2 ਸਾਲ ਤੋਂ ਅਮਿਤ ਸ਼ਾਹ ਤੇ ਮੋਦੀ ਮਿਲਣ ਦਾ ਟਾਈਮ ਨਹੀਂ ਦੇ ਰਿਹਾ। ਸ਼੍ਰੋਮਣੀ ਕਮੇਟੀ ਪ੍ਰਧਾਨ ਕੌਣ ਹੈ? ਕੌਮ ਦੀ ਆਵਾਜ਼ ਹੈ, ਕੌਮ ਨੇ ਚੁਣ ਕੇ ਭੇਜਿਆ, ਉੱਥੇ ਬਿਠਾਇਆ ਗਾ। ਪਰ ਇਹ ਦਿੱਲੀ ਵਾਲੇ ਇੰਨੇ ਹਿੰਕੜ ਆਵਾਜ਼ ਹੈ, ਇਹ ਵੇਖ ਰਹੇ ਹੈ ਕਿ ਸਿੱਕੋਂ ਪਾਟੀ ਹੋਈ ਹੈ, ਸਿੱਕੋਂ ਧੜਿਆਂ 'ਚ ਬੰਦੀ ਹੋਈ ਹੈ। ਇਹ ਉਸ ਧੜੇਬਾਜ਼ੀ ਦਾ, ਪਾਰਟੀਬਾਜ਼ੀ ਦਾ ਫਾਇਦਾ ਉਠਾ ਰਹੇ ਹੈ, ਪਰ ਇਹ ਨਹੀਂ ਵੇਖ ਰਹੇ ਕਿ ਸਿੱਕੋਂ ਦੇ ਮਨਾਂ 'ਚ ਗੁੱਸਾ ਤਾਂ ਹੈ ਕਿ ਜੇ ਤੁਸੀਂ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਮਿਲਣ ਦਾ ਟਾਈਮ ਨਹੀਂ ਦੇ ਰਹੇ, ਤਾਂ ਤੁਸੀਂ ਆਮ ਲੋਕਾਂ ਵਾਸਤੇ ਕੀ ਲਈ ਬੈਠੇ ਹੋ? ਸੋ ਇਸ ਕਰਕੇ ਇਸੇ ਤਰ੍ਹਾਂ ਆਪਾਂ ਨੂੰ ਮੋਰਚੇ ਹੋਰ ਵੀ ਲਾਉਣੇ ਆ, ਕਾਫੀ ਹਿਸਾਬ ਬਾਕੀ ਨੇ। ਇਸੇ ਕਰਕੇ ਦਿੱਲੀ ਡਰਦੀ ਹੈ ਕਿ ਪੰਜਾਬ ਦੇ ਲੋਕ ਸੰਘਰਸ਼ਸ਼ੀਲ ਨੇ, ਪੰਜਾਬ ਦੇ ਲੋਕ ਯੋਧੇ ਨੇ, ਕਾਫੀ ਅਤਿਆਚਾਰ ਕੀਤਾ, ਕਾਫੀ ਜ਼ੁਲਮ ਕੀਤਾ, ਕਾਫੀ ਹਿਸਾਬ ਕਿਤਾਬ ਬਾਕੀ ਹੈ। ਸੋ ਪੀਸਫੁਲੀ ਤਰੀਕੇ ਨਾਲ ਸਰਕਾਰ ਮੰਨ ਲੇ ਤਾਂ ਵਧੀਆ, ਨਹੀਂ ਤੁਸੀਂ ਨੌਜਵਾਨਾਂ ਦਾ ਗੁੱਸਾ ਜੋਸ਼ ਵੇਖ ਰਹੇ ਹੋ। ਮੈਂ ਪਹਿਲਾਂ ਵੀ ਕਿਹਾ ਕਿ ਜਦੋਂ ਵੀ ਅਕਸਰ ਕੋਈ ਵੀ ਜਥੇਬੰਦੀ, ਦਿੱਲੀ ਸੰਘਰਸ਼ ਠੀਕ ਹੈ, ਜਥੇਬੰਦੀਆਂ ਦਾ ਉਪਰਾਲਾ ਵੱਡੀ ਗੱਲ ਹੈ, ਪਰ ਵੱਡਾ ਉਹ ਝਲਕ ਇਹ ਦਿਸ ਰਹੀ ਸੀ ਕਿ ਪੰਜਾਬ ਦੀ ਜਵਾਨੀ 'ਚ ਦਿੱਲੀ ਪ੍ਰਤੀ ਨਫ਼ਰਤ ਹੈ। ਅੱਜ ਵੀ ਤੁਸੀਂ ਵੇਖਿਆ ਇੱਥੇ ਵੱਡੀ ਗਿਣਤੀ 'ਚ ਨੌਜਵਾਨ ਆਏ ਹੈ, ਕਿਉਂ ਆਏ ਹੈ? ਕਿਉਂਕਿ ਦਿੱਲੀ ਵੱਲ ਕਾਲ ਹੈ, ਦਿੱਲੀ ਪ੍ਰਤੀ ਨਫ਼ਰਤ ਹੈ। ਕਿਉਂ ਨਫ਼ਰਤ ਹੈ? ਦਿੱਲੀ ਬਚੇ, ਦਿੱਲੀ ਸੋਚੇ ਕਿ ਪੰਜਾਬ ਦੇ ਨੌਜਵਾਨਾਂ 'ਚ ਦਿੱਲੀ ਪ੍ਰਤੀ ਨਫ਼ਰਤ ਕਿਉਂ ਆ? ਜੋ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜਵਾਨੀ ਸਮੇਂ 'ਤੇ ਇਹਨਾਂ ਨੇ ਆਪਣੇ ਸ਼ਿਕਾਰ ਖੇਡ ਕੇ ਸ਼ਹੀਦ ਕੀਤੀ, ਸ਼ਿਕਾਰ ਖੇਡ ਕੇ ਮਾਰੀ। ਜਦੋਂ ਜਵਾਨੀ ਉੱਭਰਦੀ ਹੈ ਉਹਦੀ ਇਹ ਸ਼ਿਕਾਰ ਖੇਡਦੇ ਆ, ਕੋਈ ਬਹਾਨਾ ਬਣਾਉਂਦੇ ਆ, ਕਦੇ ਬਿਆਂਤੇ ਬੁੱਚੜ ਵਰਗਿਆਂ ਨੂੰ ਭੇਜਦੇ ਆ, KPS ਗਿੱਲ ਵਰਗਿਆਂ ਨੂੰ ਭੇਜਦੇ ਆ। ਪਰ ਅੱਜ ਜਵਾਨੀ ਪੜ੍ਹਦੀ ਹੈ ਕਿ 47 ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਕੀ ਧੱਕੇ ਹੋਏ ਹੈ, ਕੀ ਸਾਡਾ ਨੁਕਸਾਨ ਕੀਤਾ, ਕੀ ਸਾਡੀਆਂ ਵਾਅਦਾ ਖਿਲਾਫੀਆਂ ਕੀਤੀਆਂ, ਅਤੇ ਸਾਡੀਆਂ ਜਾਇਜ਼ ਮੰਗਾਂ ਹੀ ਨਹੀਂ ਮੰਨਦੇ। ਇੱਕ ਪਾਸੇ ਜੇ ਕੋਈ ਬਲਾਤਕਾਰ ਜਾਂ ਹੋਰ ਕਿਸੇ ਮਰਡਰ ਦੇ ਵਿੱਚ ਜਾਂਦਾ ਤਾਂ ਉਹ ਰੋਜ਼ ਪਰੋਲ 'ਤੇ ਆ ਜਾਂਦਾ, ਰੋਜ਼ ਪਰੋਲ 'ਤੇ ਆ ਜਾਂਦਾ, ਪਰ ਸਾਡੇ 34 ਸਾਲ ਤੋਂ 30 ਸਾਲ ਤੋਂ ਲਗਾਤਾਰ ਬੈਠੇ ਆ। ਜਿਨ੍ਹਾਂ ਨੇ ਕਿਹਾ, ਭਾਈ ਰਾਜੋ ਹੋਣਾ ਕੀ ਕਹਿ ਰਿਹਾ ਕਿ ਮੈਂ ਕੌਮ ਵਾਸਤੇ 2012 ਸੀ ਦਿੰਦਾ ਸੀ, ਉਹ ਸਾਨੂੰ ਸ਼੍ਰੋਮਣੀ ਕਮੇਟੀ ਨੂੰ ਲਾਂਭਾ ਦਿੰਦਾ ਕਿ ਮੈਂ 12 ਵਿੱਚ ਸ਼ਹੀਦ ਹੋ ਜਾਣਾ ਸੀ, ਸਾਡੇ ਸ਼ਹੀਦਾਂ ਕੋਲੇ ਜਾਣਾ ਸੀ, ਫਾਂਸੀ ਦਾ ਰੱਸਾ ਚੁੰਮ ਲੈਣਾ ਸੀ, ਤੁਸੀਂ ਕਿਉਂ ਡਿਲੇ ਕੀਤਾ? ਪਰ ਉਦੋਂ ਅਕਾਲ ਤਖ਼ਤ ਸਾਹਿਬ ਨੇ ਕੌਮ ਦੀਆਂ ਭਾਵਨਾਵਾਂ ਵੇਖੀਆਂ। ਇਹ ਦਿੱਲੀ ਸ਼ਰਮ ਕਰੇ, ਇਹ ਸ਼ਰਮ ਮਹਿਸੂਸ ਕਰੇ ਕਿ ਉਹ ਯੋਧਾ ਅੱਜ ਵੀ ਕਹਿ ਰਿਹਾ ਕਿ ਦਿੱਲੀਏ ਮੈਨੂੰ ਟੰਗ ਫਾਂਸੀ 'ਤੇ, ਮੈਂ ਤੇਰੀ ਫਾਂਸੀ ਦੇ ਰੱਸੇ ਦੀ ਉਡੀਕ ਕਰ ਰਿਹਾ, ਕਿਉਂਕਿ ਕਿਸੇ ਲੋਅਰ ਕੋਰਟ 'ਚ, ਹਾਈ ਕੋਰਟ, ਸੁਪਰੀਮ ਕੋਰਟ ਕਿਤੇ ਨਹੀਂ, ਕਿਉਂਕਿ ਜੋ ਮੈਂ ਕੀਤਾ ਸਹੀ ਕੀਤਾ, ਉਹਨੇ ਈਨ ਨਹੀਂ ਮੰਨੀ। ਈਨ ਦੀ ਕਿਉਂ ਕਿ ਜੁਰਮ ਦੀ ਅੱਤ ਕੀਤੀ ਸੀ, ਇੰਤਹਾ ਕੀਤੀ ਸੀ। ਤਾਂ ਤੁਸੀਂ ਵੇਖੋ ਸਾਡੇ ਨੌਜਵਾਨਾਂ ਦਾ ਜਜ਼ਬਾ, ਗੁੱਸਾ, ਜੇ ਹਜੇ ਵੀ ਦਿੱਲੀ ਪਰਖ ਨਹੀਂ ਰਹੀ ਫਿਰ ਤਾਂ ਇਹੀ ਕਹਾਂਗੇ ਕਿ ਸਾਨੂੰ ਬੇਗਾਨੇ ਸਮਝ ਕੇ ਸਾਡੇ 'ਤੇ ਦੁਬਾਰੇ ਸ਼ਿਕਾਰ ਖੇਡਣਾ ਚਾਹੁੰਦੀ ਹੈ, ਸਾਡੇ 'ਤੇ ਅੱਤਿਆਚਾਰ ਕਰਨਾ ਚਾਹੁੰਦੀ ਹੈ। ਪਰ ਸਾਡੇ ਨੌਜਵਾਨ ਵੀ ਸ਼ਹੀਦੀਆਂ ਦੇਣ ਲਈ ਤਿਆਰ ਬੈਠੇ ਹੈ, ਪਰ ਸਾਡੇ ਸੂਝਵਾਨ ਲੀਡਰ ਇਹ ਸੋਚਦੇ ਹੈ ਕਿ ਜਵਾਨੀ ਨੂੰ ਜਦੋਂ ਸਮੇਂ 'ਤੇ ਸ਼ਿਕਾਰ ਦਿੱਲੀ ਨੇ ਖੇਡਿਆ, ਅਸੀਂ ਦੁਬਾਰਾ ਇਹ ਸ਼ਿਕਾਰ ਨਾ ਹੋਣ ਦੇਈਏ। ਇਹ ਰਣਨੀਤੀ ਦਾ, ਅਸੀਂ ਨੌਜਵਾਨੀ ਨੂੰ ਬਚਾਈਏ, ਨੌਜਵਾਨਾਂ ਨੂੰ ਤਰੱਕੀ ਵੱਲ ਲੈ ਕੇ ਜਾਈਏ। ਪਰ ਉਹੀ ਮੈਂ ਕਿਹਾ ਕਿ ਅੰਤ ਹੁੰਦਾ, ਕੋਈ ਐਂਡ ਹੁੰਦਾ ਅੱਤਿਆਚਾਰ ਦਾ, ਧੱਕਿਆ ਦਾ, ਬੇਇਨਸਾਫੀ ਦਾ। ਸੋ ਦਿੱਲੀ ਨੂੰ ਸਮਝਣਾ ਚਾਹੀਦਾ, ਖਾਸ ਕਰ ਮੋਦੀ ਨੂੰ,
ਤੇ ਮਿੱਤ ਸਾਹ ਨੂੰ ਜੋ ਆਪਣੇ ਆਪ ਨੂੰ ਹੈਂਕੜਵਾਜ ਕਹਾਉਂਦੇ ਆ, ਠੀਕ ਹੈ ਤੇਰੇ ਭਾਰਤ ਤੇ ਪਹਿਲੇ ਪਾਸੇ ਤੇਰਾ ਰੋਹਬ ਚੱਲ ਜਾਂਦਾ ਹੋਊਗਾ, ਪਰ ਇੱਧਰ ਪੰਜਾਬ ਦੇ ਮਰਜੀਵੜੇ ਲੋਕ ਬੈਠੇ ਆ ਜਿਹੜਾ ਮੁਗਲ ਨਾਲ ਵੀ ਲੜੇ, ਅੰਗਰੇਜ਼ ਨਾਲ ਵੀ ਲੜੇ ਤੇ 47 ਤੋਂ ਲੈ ਕੇ ਤੇਰੇ ਤਖ਼ਤ ਨਾਲ ਵੀ ਲੜਦੇ ਆਉਣੇ। ਬਿਲਕੁਲ, ਦਿੱਲੀ ਤਖ਼ਤ ਦੀ ਇੱਕ ਤਸਵੀਰ ਤੁਹਾਨੂੰ ਜਦੋਂ ਦਰਬਾਰ ਸਾਹਿਬ ਕਿਤੇ ਜਾਂਦੇ ਹੁੰਦੇ ਹੋ ਤੇ ਉੱਥੇ ਜਾ ਕੇ ਵੇਖ ਲਿਓ ਕਿ ਜਦੋਂ ਦਿੱਲੀ ਤਖ਼ਤ ਝੁਕਾਉਣ ਤੇ ਆ ਜਾਂਦਾ ਸਿੱਖ ਤੇ ਫਿਰ ਘੋੜਿਆਂ ਦੀਆਂ ਟਾਪਾਂ ਤੇ ਪਿੱਛੇ ਲਿਆ ਕੇ ਉਹਨਾਂ ਨੇ ਉੱਥੇ ਰੱਖ ਲਿਆ ਸੀ, ਉਹ ਅਜੇ ਵੀ ਨਿਸ਼ਾਨੀ ਉੱਥੇ ਹਨਾ ਅਜੇ ਵੀ ਪਿਆ। ਕਿਹੜਾ ਬੁੰਗਾ ਕਿਹਾ ਜਾਂਦਾ ਜੀ ਉਹਨੂੰ? ਬੁੰਗੇ ਉਸ ਰਾਮਗੜੀਏ ਬੁੰਗੇ ਦੇ ਵਿੱਚ ਉਹ ਅਜੇ ਵੀ ਨਿਸ਼ਾਨੀ ਆ, ਉਹ ਅਜੇ ਵੀ ਉਸ ਤਖ਼ਤ ਨੂੰ ਜਿਹੜਾ ਝੁਕਾਇਆ ਹੋਇਆ ਸੀ। ਅੱਜ ਕੋਈ ਤਖ਼ਤ ਝੁਕਾਉਣ ਵਾਸਤੇ ਨਹੀਂ ਇਹ ਕੌਮਾਂ ਚੱਲੀਆਂ, ਅੱਜ ਕੇਵਲ ਹੱਕੀ ਮੰਗਾਂ ਦੀ ਗੱਲ ਹੋ ਰਹੀ ਆ। ਹੱਕੀ ਮੰਗਾਂ ਦੇ ਵਿੱਚ ਭਾਈ ਸਾਹਿਬ ਨੇ ਕਿਹਾ ਕਿ ਜੇ ਸਰਕਾਰ ਮੰਨ ਲੈਂਦੀ, ਕਿਉਂਕਿ 1947 ਦੇ ਸੰਤਾਪ ਦੀ ਜਦੋਂ ਗੱਲ ਹੁੰਦੀ ਆ, ਪੰਜਾਬ ਦੀ ਵੰਡ ਹੋਈ ਤੇ ਪੰਜਾਬ ਨੂੰ ਵਿਚਕਾਇਓ ਚੀਰ ਦਿੱਤਾ ਗਿਆ, ਕਿਉਂਕਿ ਹਿੱਕ ਪਾੜੀ ਗਈ ਪੰਜਾਬ ਦੀ ਤੇ ਜੇ ਅਗਲੇ ਪਾਸੇ ਫਿਰ 84 ਵਾਪਰਿਆ ਤੇ ਉਹ ਕਿਵੇਂ ਤੁਸੀਂ ਵੇਖ ਹੀ ਸਕਦੇ ਹੋ। 84 ਵਾਪਰਿਆ ਕਿਹਨਾਂ ਦੇ ਉੱਤੇ? ਜਿਨ੍ਹਾਂ ਨੇ 97% ਕਹਿੰਦੇ ਕੁਰਬਾਨੀਆਂ ਦਿੱਤੀਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਭੁਗਤਣ ਵਾਲਿਆਂ ਦੇ ਵਿੱਚ ਜਾਦੀਆਂ ਜਿਹੜੀਆਂ ਨਾਮ ਹੈਗੇ ਉਹ ਸਿੰਘਾਂ ਸ਼ਹੀਦਾਂ ਦੇ ਆ, ਸਿੰਘਾਂ ਦੇ ਨਾਮ ਆ, ਸ਼ਹੀਦਾਂ ਦੀਆਂ ਜਥੇਬੰਦੀਆਂ ਅੱਗੇ ਲੱਗ ਕੇ ਤੁਰੀਆਂ ਹੈਗੀਆਂ ਵਾ ਇਸ ਅੰਦੋਲਨ ਦੇ ਵਿੱਚ ਵੀ, ਤੇ ਇਹਦੇ ਵਿੱਚ ਇਹੋ ਹੀ ਆਵਾਜ਼ ਚੁੱਕੀ ਜਾ ਰਹੀ ਹੈ ਕਿ ਹੱਕੀ ਮੰਗਾਂ ਜੋ ਕਿਸਾਨਾਂ ਦੀਆਂ ਵਾ ਉਹ ਮੰਨ ਲਈਆਂ ਜਾਣ। ਇੱਥੇ ਬੰਦੀ ਸਿੰਘਾਂ ਦੀ ਵੀ ਗੱਲ ਹੋ ਰਹੀ ਆ, ਗੁਰੂ ਸਾਹਿਬ ਦੀਆਂ ਬਿਦਬੀਆਂ ਹੋਈਆਂ, ਇਨਸਾਫ਼ ਕਦੋਂ ਮਿਲਿਆ? ਬੇਸ਼ੱਕ ਹੋਣ ਵਾਲੀ ਸਰਕਾਰ ਹੋਵੇ, ਪਹਿਲੀ ਸਰਕਾਰ ਹੋਵੇ ਜਾਂ ਉਹ ਤੋਂ ਪਹਿਲੀ ਸਰਕਾਰ, ਕਿਸੇ ਨੇ ਵੀ ਇਨਸਾਫ਼ ਨਹੀਂ ਦਿੱਤਾ। ਹੁਣ ਤੋਂ ਵੀ ਆਹ ਸੀ ਕਿ ਸ਼ਾਇਦ ਇਨਸਾਫ਼ ਮਿਲੇ। 47, 86, 66 ਇਹ ਸਾਰਾ ਕੁਝ ਪੰਜਾਬ ਦਾ ਇੱਕ ਵੱਡਾ ਨੁਕਸਾਨ ਭੁਗਤਣਾ ਪਿਆ ਸੀ। ਅੱਜ ਵੀ ਪੰਜਾਬ ਬੇਸ਼ੱਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਆ। ਚਾਰਜ ਫੇਰੀ ਦੀ ਇੱਕ ਤਸਵੀਰ ਅਮਨ ਨੂੰ ਮੈਂ ਕਹਿ ਦੂੰਗਾ ਕਿ ਦਿਖਾ ਦਿਓ ਚਾਰਜ ਫੇਰੀ ਦੀ ਤਸਵੀਰ, ਕਿਉਂਕਿ ਇਸ ਟਾਈਮ ਚੜ੍ਹਦੀ ਕਲਾ ਦੇ ਵਿੱਚ ਪੰਜਾਬ ਆ ਤੇ ਇਧਰਲੇ ਪਾਸੇ ਨਾਲੇ ਪ੍ਰਸ਼ਾਦੇ ਪਾਣੀ ਵੀ ਚੱਲ ਰਿਹਾ ਵਾ ਤੇ ਪ੍ਰਸ਼ਾਦੇ ਪਾਣੀ ਦੇ ਨਾਲ ਨਾਲ ਲੰਗਰ ਪ੍ਰਸ਼ਾਦੇ ਜਿਹੜੇ ਚੱਲ ਰਹੇ ਆ ਤੇ ਅੱਗੇ ਵਧਣ ਦੀ ਆ ਫਿਰ ਇੱਕ ਕੌਲ ਦਿੱਤੀ ਗਈ ਹੈ ਕਿ ਕੇਵਲ ਇੱਕ ਦਿਨ ਛੱਡ ਕੇ, ਕੱਲ੍ਹ ਦਾ ਦਿਨ ਵਿੱਚ ਰਹਿ ਗਿਆ ਤੇ 21 ਤਰੀਕ ਨੂੰ 11 ਵਜੇ ਦਾ ਸਮਾਂ ਵਾ। ਗੁਰੂ ਸਾਹਿਬ ਕਿਰਪਾ ਕਰਨ, ਅਕਾਲ ਤਖ਼ਤ ਸਾਹਿਬ ਤੇ ਹੋਈ ਅਰਦਾਸ ਪੂਰੀ ਹੋਵੇ ਤੇ ਅਗਲੀ ਕਾਰਵਾਈ ਜਿਹੜੀ ਆ, ਜਿਹੜੀ ਫਤਿਹਗੜ੍ਹ ਸਾਹਿਬ ਅਰਦਾਸ ਹੋਈ ਆ, ਅਕਾਲ ਤਖ਼ਤ ਸਾਹਿਬ ਤੇ ਅਰਦਾਸ ਪੂਰੀ ਹੋਵੇ, ਨਹੀਂ ਤੇ 11 ਵਜੇ 21 ਤਰੀਕ ਨੂੰ ਕੌਲ ਦੇ ਦਿੱਤੀ ਗਈ ਕਿ ਅੱਗੇ ਵਧਾਂਗੇ ਅਸੀਂ। ਵੇਖਦੇ ਹਾਂ ਜਥੇਬੰਦੀਆਂ। ਇੱਕ ਮੈਂ ਜਿੰਦਰੀ ਸੋਰੀ ਤੁਹਾਨੂੰ ਮਾਫ ਕਰਦਾ, ਤੁਹਾਨੂੰ ਟਾਈਮ ਲੈ ਰਿਹਾ। ਇੱਕ ਵਿਲੱਖਣ ਤਾਂ ਵੇਖ ਰਹੇ ਹਾਂ ਕਿ ਜਿਵੇਂ ਆਪਾਂ ਵੇਖਿਆ ਨਾ ਕਿ ਸਰਸਾ ਦੀ ਕੰਢੇ ਉਧਰੋਂ ਆਸਾਈ ਦੇ ਵਾਰ ਦੇ ਕੀਰਤਨ ਹੋ ਰਹੇ ਸੀ, ਉਧਰੋਂ ਜੰਗ ਚੱਲ ਰਹੀ ਸੀ। ਵੇਖਿਆ 14 ਤਰੀਕ ਨੂੰ ਉਧਰੋਂ ਰਹਿਰਾ ਸਾਹਿਬ ਦੇ ਪਾਠ ਹੋ ਰਹੇ ਸੀ, ਉਧਰੋਂ ਦਿੱਲੀ ਤਖ਼ਤ ਗੋਲੇ 13-14 ਉਧਰੋਂ ਦਿੱਲੀ ਤਖ਼ਤ ਗੋਲੀਆਂ ਚਲਾ ਰਿਹਾ ਸੀ। ਰਹਿਰਾ ਸਾਹਿਬ ਦੇ ਪਾਠ ਹੋ ਰਹੇ ਸੀ, ਉਧਰੋਂ ਦਿੱਲੀ ਤਖ਼ਤ ਗੋਲੀਆਂ ਚਲਾ ਰਿਹਾ ਸੀ। ਤੇ ਆਹ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਲੰਗਰ ਚੱਲ ਰਹੇ ਹੈ। ਤੁਸੀਂ ਬਲੀਵ ਕਰੋਗੇ ਕਿ ਸ਼ੈਂਪੂ, ਪਾਊਡਰ, ਸਾਬਣ, ਕੋਲਗੇਟ, ਬਰੱਸ਼, ਹਰੇਕ ਚੀਜ਼ਾਂ ਐਂ ਪਏ ਆ ਟੇਬਲਾਂ ਤੇ, ਪਰ ਕੋਈ ਚੱਕ ਨਹੀਂ ਰਿਹਾ। ਆਪਾਂ ਵੇਖਦੇ ਹਾਂ ਭਗਦੜ ਮੱਚੀ ਰਹਿੰਦੀ ਆ, ਲੋਕ ਸਟੋਰ ਕਰਨ 'ਚ ਲੱਗੇ ਰਹਿੰਦੇ ਆ, ਜਮ੍ਹਾਂ ਕਰਨ 'ਚ ਲੱਗੇ ਰਹਿੰਦੇ ਆ, ਫ੍ਰੀ ਦੀ ਗੱਲ, ਪਰ ਉਹ ਕੋਈ ਗੱਲ ਅੱਡ ਹੁੰਦੀ ਹੈ। ਪਰ ਇੱਥੇ ਪਤਾ ਸਾਰੀਆਂ ਸੰਗਤਾਂ ਜਾਬਤੇ 'ਚ ਹੈ, ਡਿਸਪਲਿਨ 'ਚ ਹੈ, ਕਿਸ ਤਰ੍ਹਾਂ ਪਾਣੀ ਜਿੰਨੀਆਂ ਟਰਾਲੀਆਂ ਨੇ ਸਭ ਟਰਾਲੀਆਂ ਦੇ ਵਿੱਚ ਇਹ ਹੱਥ ਜੋੜ ਕੇ ਬੇਨਤੀ ਕਰ ਰਹੇ ਆ ਕਾਰਾਂ ਗੱਡੀਆਂ ਵਾਲਿਆਂ ਨੂੰ ਵੀ ਮਾਫ਼ ਕਰਨਾ, ਸਾਰਾ ਰਾਸ਼ਨ ਵਾਧੂ ਹੈ। ਇੱਥੋਂ ਪਤਾ ਲੱਗਦਾ ਡਿਸਪਲਿਨ ਜਾਬਤਾ ਕਿ ਜਥੇਬੰਦੀਆਂ ਸਿੱਖ ਲੀਡਰਾਂ ਜਾਂ ਸਾਡੀ ਕੌਮ ਦਾ ਇਹ ਡਿਸਪਲਿਨ ਹੈ, ਸਾਡਾ ਸਿਧਾਂਤ ਹੈ ਕਿ ਜਦੋਂ ਜੰਗ ਦੇ ਮੈਦਾਨ 'ਚ ਹੋਈਏ, ਠੀਕ ਹੈ ਵਿਹਲੇ ਹਾਂ, ਉਹ 100 ਸ਼ਰਾਰਤਾਂ ਕਰਦੇ ਹਾਂ ਅਸੀਂ, 100 ਕੁਛ ਕਰਦੇ ਹਾਂ, ਪਰ ਅੱਜ ਅਸੀਂ ਜੰਗ ਦੇ ਮੈਦਾਨ 'ਤੇ 'ਚ ਹਾਂ, ਅੱਜ ਡਿਸਪਲਿਨ 'ਚ ਰਹਿਣਾ। ਇਹ ਸਮਝ ਲੈ ਸਾਡੀ ਜੋ ਵਿਰਾਸਤ ਵਿੱਚੋਂ ਮਿਲਿਆ ਹੋਇਆ ਨਾ, ਜੋ ਸਾਡੇ ਗੁਰੂ ਸਾਹਿਬਾਨ ਨੇ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਤੁਸੀਂ ਵੇਖਿਆ ਕਿ ਕੋਈ ਸਮਾਂ ਡਾਇਲੋਗ ਦਾ ਵੀ ਹੈ, ਕੋਈ ਸਮਾਂ ਸਿਧਾਂਤ ਦਾ ਵੀ ਹੈ, ਕੋਈ ਸਮਾਂ ਪਰਉਪਕਾਰ ਦਾ ਵੀ ਹੈ, ਕੋਈ ਸਮਾਂ ਲੰਗਰਾਂ ਦਾ ਵੀ ਹੈ, ਕੋਈ ਸਮਾਂ ਜੰਗ ਦਾ ਵੀ ਹੈ। ਕਹਿਣ ਦਾ ਭਾਵ ਪਹਿਲੀ ਜੋਤ ਤੋਂ ਲੈ ਕੇ 10ਵੀਂ ਜੋਤ ਤੱਕ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਸਾਡੇ ਸਿੱਖ ਨੂੰ ਇੰਨਾ ਤਕੜਾ, ਇੰਨਾ ਮਜ਼ਬੂਤ, ਇੰਨਾ ਵਧੀਆ ਇਨਸਾਨ ਬਣਾਤਾ, ਉਹ ਕਿਤੇ ਮਾਰ ਖਾ ਹੀ ਨਹੀਂ ਸਕਦਾ। ਤਾਂਹੀਓ ਆਹ ਕੁਛ ਹੋ ਰਿਹਾ ਅੱਜ। ਗੁਰਪ੍ਰੀਤ ਸਿੰਘ ਝੱਬਰ ਸਾਡੇ ਨਾਲ ਸੀ, ਉਹਨਾਂ ਨੇ ਸਾਰੀ ਹਕੀਕਤ ਬਿਆਨ ਕਰਤੀ ਹੈ ਕਿ ਜੋ ਕੁਛ ਵੀ ਹੋਇਆ ਸਰਕਾਰਾਂ ਵੱਲੋਂ ਕੀਤਾ ਗਿਆ 1947 ਹੋਵੇ ਜਾਂ ਹੁਣ ਦੀ ਆਪਾਂ ਗੱਲ ਕਰੀਏ, ਜੋ ਕੁਛ ਹੁਣ ਵਰਤਾਰਾ ਵਾਪਰ ਰਿਹਾ ਵਾ। ਹੁਣ ਚਾਰਜ ਫੇਰੀਏ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ, ਸ਼ੰਭੂ ਬਾਰਡਰ ਦੀ ਗੱਲ ਕਰਦੇ ਹਾਂ। ਤਗੜੇ ਕਾਫਲੇ ਆ, ਕਈ ਕਿਲੋਮੀਟਰ ਦੇ ਕਾਫਲੇ ਆ, ਵੇਖਦੇ ਹਾਂ ਇੱਕ ਦਿਨ ਦਾ ਵਿੱਚ
फर्क आ केवल कल का। अगली रणनीति की हो सकती किसान आगुआं दी, क्योंकि मीटिंग का दौर चालू आ, किसानों की मीटिंग चल रही है, उधर सरकारी दुबारे भी मीटिंग चल रही है, सरकार वालों की मीटिंग सुनेहा जो मिलिया उस तो बाद केंद्र वालों की सुनेहा आने समय के जी अज से कल किसान मीटिंगा हो रही ये अगे की निकलता है तो समय दसूगा। पर 21 तरीक की तैयारी दसी जा रही है। सरवण सिंह पधेर ने तो यह कहता है कि 11 बजे 21 तरीक न जे कुछ हल नहीं निकलता तो फिर अगले पास चाले पाने वेखते हैं दिल्ली वाले पासे नूं चाले पाउणे आ। कहिंदे कि शांतमय जाणा सानूं रस्ता दे दिओ, की रस्ता दिंदी आ सरकार कि जां फिर रोकां लगदियां वा, इह ते 21 तरीक दी 11 बजे तों बाद च पता लगूगा। जुड़े रहो अकाल चैनल दे नाल ते कोशिश करांगे कि हर खबर हर तुहानूं खनौरी बॉर्डर दी एक्टिविटी ते शंभू बॉर्डर तों तुहानूं जोड़ सकीए। वाहिगुरू जी का खालसा, वाहिगुरू जी की फतेह।